जस टीवी देख रहे हो तुसीं, मैं के पी सिंह टू द पॉइंट तुहाडा सब दा स्वागत करता हाँ। खेती कानून ते असीं लगातार चर्चा कर रहे हैं, तो चर्चा असीं उह करन दी कोशिश कर रहे हैं जिस नाल मसले का कोई हल निकले, पर मसले का हल निकलण दे विचाले जदों केंद्र सरकार ते खेतीबाड़ी मंत्रालय वालों खेतीबाड़ी सकत्तर वालों एक ईमेल आउंदी है, ईमेल दे विच किसानां नूं मीटिंग ते कानफ्रेंस का सद्दा दित्ता जांदा है। इह दो शब्दां नूं वी समझने की जरूरत है कि है इस तों बाद किसानों की बैठक होंदी है किसान जथेबंदियों की, उस 30 किसान जथेबंदियां शामिल होंदियां, वो इस सद्दे नूं नकारदियां ने, वो कहिंदे साडा निरादर किया गया है। निरादर वो क्यों कह रही हैं ये भी समझने की कोशिश करा कि सवाल एक पूछा जाएगा, खेती कानूनों ते केंद्र दा सद्दा किसानों ने क्यों नकारा। बड़ा सवाल इस डिबेट के विच पूछा जाएगा खेती कानूनों के मसले पर केंद्र सरकार और किसानों विचाले गलबात अड़िका की है। इस सवाल से असी बहस करांगे, पैनल साडा मौजूद है, उन्होंने तारुफ करा रहे हैं। हरनेक सिंह किसान आगू ने, बी के यू डकौंदा तो ने, एस एस चन्नी भारतीय जनता पार्टी के बुला रहे हैं, सत श्रीकाल जी। हरदीप सिंह किंगरा कांग्रेस से बुला रहे हैं, अमरजीत सिंह धारनी श्रोमणी अकाली दल बुला रहे हैं, सारे मेहमानों का बहुत स्वागत करते हैं जी, सारे सत श्री अकाल। सब तो पहला सवाल हरनेक सिंह जी तुहानू करना चाहूँगा, हरनेक सिंह जी बहुत संखेप में जवाब दियो कृपा करके। हरनेक सिंह जी तुसीं केंद्र सरकार दे खेतीबाड़ी सकत्तर वालों भेजे इस सद्दे नूं मंजूर क्यों नहीं किया? जी उहदे च मंजूर करन वाला ऐसा कोई सद्दा उहनूं आपां कह ही नहीं सकदे। इक खेतीबाड़ी महकमे दा सकत्तर इक मेल भेजता है, मेल किनूं मतलब जिदे विच तीन दे करीब जथेबंदियां बाई नेम ने जिन्हां नूं ओह मेल भेजदे ने, और मेल गलबात वास्ते नहीं, जिहड़ा उहदा विशा है उस चिट्ठी दा, ओह विशे नूं जदों असीं पढ़ांगे तां उहदे विच इन्हां ऑर्डिनेंसां दे साडा रोस की है, साडियां शिकायतां की ने, इह नहीं हैगा उहदा विशा। उहदा विशा इह आ कि असीं तुहानूं बुला रहे हां, साडे कोल आओ और असीं तुहानूं समझाइए। सरकार का विषय है कि सरकार सानू समझाना चाहती है कि ये तो बेनीफिट की ने, सो ये कोई उन्हों मनन वाला या गलबात लई तुरन वाला कोई है ही कुछ नहीं, वो तो उन्हों मंजूर किवें किया जा सकता सी। जी तुहाडे लीडर कह रहे सी कि हरनेक सिंह जी कि सानू समझाउण दी गल कह के केंद्र सरकार ने साडा निरादर करता, वो सानू यह समझदी है कि सानू समझ नहीं हैगी कि तुसीं सारे सुन निरादर क्यों कह रहे हो? देखो जी निरादर तो ये जिहड़े बीजेपी के साडे साथी ने, साडा समेत अकाली दल दे कांग्रेस दे विचों एक वार अजे बाहर है, निरादर तो पहले दिन तो करते आ रहे ने। जदों ये शब्द बोलते ने कि किसानों को गुमराह किया जा रहा है, उन्होंने बेवकूफ तक शब्द ने वरत्या, उन्होंने बेवकूफ बनाया जा रहा है, तो यह निरादर है। हर शब्द के विच के उन्होंने गुमराह किया जा रहा, उन्होंने गुमराह किया जा रहा है, एक सोच बनाई जा रही है कि किसानों को कोई बाली अकल नहीं होंगी, इन्हों जो मर्जी है जरा इन्हों बेवकूफ बना लवे, इन्हों वर्गला लवे, तो यह शब्द वार वार वरत के सिद्ध किया जा रहा है कि किसानों को ज्यादा समझ नहीं होंगी, इन्हों बुद्धू बनाया जा रहा है, इन्हों बेवकूफ बनाया जा रहा है। हूँ भी जे शब्द वो वरते गए ने, चिट्ठी का जरा मजमून है जरा कि आओ तो समझाइए कि ये थोड़े लिए की चंगा है। ठीक ठीक बिल्कुल ठीक ठीक है। हरनेक सिंह जी वापस आऊँगा। चन्नी साहब सर जी मेरे को जी वालों मेल आई है सर, वो पई है संजय अग्रवाल जी की, उन्होंने उपर लिखिया इनविटेशन फॉर मीटिंग, अंदर सर कॉन्फ्रेंस शब्द वरतते पे, वो आई वुड लाइक टू एक्सटेंड माई परसनल इनविटेशन टू यू टू पार्टिसिपेट इन अ कॉन्फ्रेंस ऑन 8/10/2020 एट 2:30 PM एट रूम नंबर 142। सर इनका मतलब की है चन्नी साहब, मीटिंग लिए बुला रहे थे या तुसी कॉन्फ्रेंस लिए बुला रहे थे? सर दो शब्दों के विच मैनू थोड़ा जा समझ नहीं आया, चन्नी साहब समझा दो कृपा करके। देखो के पी जी गल ये हैगी है कि उहदे विच ये लिखा हैगा, पहले एक तो एग्रीकल्चर मिनिस्टर तोमर साहब वालों फोन आया, उस तो बाद जो विधि विधान हुंदा सरकार दा उहदे मुताबिक संजय अग्रवाल जी और गल समझा, उन्होंने लिखा कि सानू पता है कि तुहाडे कंसर्न्स ने
ਅਸੀਂ ਉਹਨਾਂ ਕਨਸਰਨਸ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜੇ ਜੇ ਜ਼ਰੂਰੀ ਨਹੀਂ ਵੀ ਉਹਨਾਂ ਦੀ ਗੱਲ ਸੁਣ ਕੇ ਆ ਜਾਣਾ ਜਦੋਂ ਆਪਾਂ ਮੀਟਿੰਗ 'ਚ ਬਹਿੰਦੇ ਹਾਂ ਮੀਟਿੰਗ ਦੇ ਵਿੱਚ ਦੋਨੋਂ ਧਿਰਾਂ ਹੀ ਵਾਰੀ ਵਾਰੀ ਗੱਲ ਕਰਦੀਆਂ ਨੇ ਔਰ ਖਾਸ ਕਰਕੇ ਜਿਹੜੀ ਧਿਰ ਨਾਰਾਜ਼ ਹੁੰਦੀ ਹੈ ਉਹਨੂੰ ਇਹੀ ਪਹਿਲ ਦਿੱਤੀ ਜਾਂਦੀ ਹੈ ਉਹਦੀ ਹੀ ਗੱਲ ਸੁਣੀ ਜਾਂਦੀ ਹੈ ਉਹਦੀ ਗੱਲ ਤੇ ਹੀ ਵਿਚਾਰ ਹੁੰਦਾ ਹੈ ਔਰ ਉਹ ਵਿਚਾਰ ਕਰਨ ਵਾਸਤੇ ਹੀ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ ਤਾਂ ਕਿ ਜਿਹੜੀ ਗੱਲ ਇਹ ਮੈਂ ਸਾਹਨੇਕ ਸਿੰਘ ਦੇ ਨਾਲ ਇਸ ਗੱਲ ਦੀ ਸਹਿਮਤੀ ਨਰਾਦਰੀ ਇਹਦੇ ਵਿੱਚ ਕਿੱਥੇ ਹੋਈ ਜਿਹੜੀ ਆਪਾਂ ਇੱਕ ਇਨਵਾਈਟ ਕਰ ਰਹੇ ਹਾਂ ਮੀਟਿੰਗ ਵਾਸਤੇ ਬਈ ਤੁਸੀਂ ਆਓ ਤੁਹਾਨੂੰ ਮਾਨ ਸਨਮਾਨ ਨਾਲ ਬੁਲਾਇਆ ਜਾ ਰਿਹਾ ਆਪਾਂ ਮੀਟਿੰਗ 'ਚ ਬਹਿ ਕੇ ਗੱਲ ਕਰੀਏ ਉਹਦੇ 'ਚ ਕੋਈ ਬੰਦਿਸ਼ ਤਾਂ ਹੈ ਨਹੀਂ ਵੀ ਕੋਈ ਗੱਲ ਜੇ ਉਹਨਾਂ ਨੇ ਕਹਿ ਦਿੱਤੀ ਆਪਾਂ ਜ਼ਰੂਰ ਮੰਨਣੀ ਹੈ ਠੀਕ ਠੀਕ ਹਰਜੀਤ ਸਿੰਘ ਗਿੰਗਰਾ ਸਰ ਤੁਸੀਂ ਵੀ ਉਹਨਾਂ ਮਹਿਕਮਿਆਂ ਦੇ ਵਿੱਚ ਕੰਮ ਕੀਤਾ ਚੰਨੀ ਸਾਹਿਬ ਨੇ ਵੀ ਕੀਤਾ ਮੈਂ ਸਰ ਤਾਂ ਹੀ ਸਵਾਲ ਕਰ ਰਿਹਾ ਕਿਉਂਕਿ ਜਦੋਂ ਚਿੱਠੀਆਂ ਜਾਂ ਈਮੇਲ ਡਰਾਫਟ ਹੁੰਦੀ ਹੈ ਚੰਨੀ ਕਿੰਗਰਾ ਸਾਹਿਬ ਉਦੋਂ ਬੜਾ ਧਿਆਨ ਰੱਖਿਆ ਜਾਂਦਾ ਸ਼ਬਦਾਂ ਦਾ ਮੈਂ ਸਰ ਇਹ ਸ਼ਬਦ ਸਮਝਣਾ ਚਾਹੁੰਦਾ ਮੈਂ ਥੋੜ੍ਹਾ ਜਿਹਾ ਅੜਚਨ ਵਿੱਚ ਪੈ ਗਿਆ ਇਹ ਸ਼ਬਦ ਪੜ੍ਹ ਕੇ ਉੱਪਰ ਸਰ ਇਨਵੀਟੇਸ਼ਨ ਮੀਟਿੰਗ ਲਈ ਹੈ ਥੱਲੇ ਕਾਨਫਰੰਸ ਹੈ ਇਹਦਾ ਕੋਈ ਮਤਲਬ ਹੈਗਾ ਜਾਂ ਵੈਸੇ ਹੀ ਹੈ ਸਰ ਜਾਂ ਮੈਨੂੰ ਭੁਲੇਖਾ ਪੈ ਰਿਹਾ ਕੇਪੀ ਜੀ ਦੇਖੋ ਇਹਦੇ ਵਿੱਚ ਕੀ ਹੈਗਾ ਹੈ ਕਿ ਇਹ ਬੜਾ ਪੂਰਲੀ ਡਰਾਫਟਡ ਜਿਹੜਾ ਚਿੱਠੀ ਹੈਗੀ ਹੈ ਅਸੀਂ ਵੀ ਉੱਥੇ ਰਹੇ ਹਾਂ ਅਸੀਂ ਵੀ ਡਰਾਫਟਿੰਗ ਕਰਦੇ ਰਹੇ ਹਾਂ ਦੂਜੀ ਗੱਲ ਇੱਕ ਹੋ ਰਿਹਾ ਹੈ ਜੇ ਤੁਸੀਂ ਰੂਲਸ ਆਫ ਬਿਜ਼ਨਸ ਵੇਖੋ ਕੇਂਦਰ ਸਰਕਾਰ ਦੇ ਬਹੁਤ ਲੋਕ ਘੱਟ ਉਹਨੂੰ ਪੜ੍ਹਦੇ ਆ ਕਿਉਂਕਿ ਸੀਕ੍ਰੇਟ ਡਾਕੂਮੈਂਟ ਹੁੰਦਾ ਉਹਦੇ ਮੁਤਾਬਕ ਸੈਕਟਰੀ ਟੂ ਗਵਰਨਮੈਂਟ ਆਫ ਇੰਡੀਆ ਇਜ਼ ਓਨਲੀ ਹੈਡ ਆਫ ਦੀ ਡਿਪਾਰਟਮੈਂਟ ਆਫ ਦੀ ਐਗਰੀਕਲਚਰ ਜਿਹੜੀ ਗਵਰਨਮੈਂਟ ਹੈ ਉਹ ਮਿਨਿਸਟਰ ਹੈ ਤੋਂ ਇਹ ਜਿਹੜੀ ਐਜੀਟੇਸ਼ਨ ਕਿਸਾਨਾਂ ਦੀ ਹੋ ਰਹੀ ਹੈ ਜਿਹੜਾ ਕਿਸਾਨਾਂ ਦਾ ਰੋਸ ਹੈ ਉਹ ਐਕਟਾਂ ਦੇ ਵਿਰੁੱਧ ਹੈ ਔਰ ਐਕਟ ਦੇ ਵਿਰੁੱਧ ਸੈਕਟਰੀ ਐਜੂਕੇਸ਼ਨ ਦਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ ਉਹ ਜਦੋਂ ਜਾਣਗੇ ਆਈ ਵਿਲ ਲੁੱਕ ਇਨਟੂ ਇਟ ਆਈ ਵਿਲ ਸੀ ਟੂ ਇਟ ਆਈ ਵਿਲ ਕਨਵੇ ਇਟ ਆ ਲਫ਼ਜ਼ ਉਹਨਾਂ ਨੇ ਇਸਤੇਮਾਲ ਕੀਤਾ ਕਿੰਗਰਾ ਸਾਹਿਬ ਸਰ ਇਹਨਾਂ ਸ਼ਬਦਾਂ ਤੋਂ ਕੋਈ ਦਿੱਕਤ ਤਾਂ ਨਹੀਂ ਹੈਗੀ ਤੁਹਾਨੂੰ ਮੈਨੂੰ ਭੁਲੇਖਾ ਪੈ ਗਿਆ ਮੀਟਿੰਗ ਤੇ ਕਾਨਫਰੰਸ ਬੜੀ ਇਹਨਾਂ ਸ਼ਬਦਾਂ ਤੇ ਬੜੀ ਭਾਰੀ ਦਿੱਕਤ ਹੈ ਇਹ ਚਿੱਠੀ ਆਰਡੀਨੈਂਸ ਜਾਰੀ ਹੋਣ ਤੋਂ ਪਹਿਲਾਂ ਐਕਟ ਬਣਨ ਤੋਂ ਪਹਿਲਾਂ ਕਿਸਾਨ ਯੂਨੀਅਨ ਨੂੰ ਪੂਰੇ ਭਾਰਤ ਦੇ ਵਿੱਚ ਜਾਣੀ ਚਾਹੀਦੀ ਸੀ ਸਟੇਕ ਹੋਲਡਰ ਦੇ ਤੌਰ ਤੇ ਉਦੋਂ ਕਾਨਫਰੰਸ ਹੋਣੀ ਚਾਹੀਦੀ ਸੀ ਉਦੋਂ ICE ਦਾ ਇਸਤੇਮਾਲ ਕਰਨਾ ਚਾਹੀਦਾ ਸੀ ਇਨਫੋਰਮੇਸ਼ਨ ਕਮਿਊਨੀਕੇਸ਼ਨ ਐਂਡ ਐਜੂਕੇਸ਼ਨ ਦਾ ਉਦੋਂ ICE ਦਾ ਉਹਨਾਂ ਨੇ ਇਸਤੇਮਾਲ ਨਹੀਂ ਕੀਤਾ ਤੇ ਹੁਣ ਈਦ ਪਿੱਛੋਂ ਤੰਬਾ ਫੂਕਣਾ ਹੁਣ ਕਿਸਾਨਾਂ ਨੂੰ ਸਮਝਾਉਣ ਦੀ ਕੀ ਲੋੜ ਹੈ ਜਦੋਂ ਐਕਟ ਪਾਸ ਕਰਨੇ ਸੀ ਉਦੋਂ ਪਹਿਲਾਂ ਕਿਸਾਨਾਂ ਦੇ ਨਾਲ ਰਾਏ ਮਸ਼ਵਰਾ ਕਰਕੇ ਸਮਝਾਉਣਾ ਸੀ ਜੇ ਉਹਨਾਂ ਦੇ ਕੋਈ ਗਿਲੇ ਸ਼ਿਕਵੇ ਸੀ ਉਹ ਲੈਣੇ ਸੀ ਉਹ ਕਨਵੇ ਕਰਨੇ ਸੀ ਮੰਤਰੀ ਨੂੰ ਤੇ ਸਰਕਾਰ ਨੂੰ ਫਿਰ ਉਸ ਮੁਤਾਬਕ ਐਕਟ ਬਣਨੇ ਸੀ ਤੁਸੀਂ ਐਕਟ ਤਾਂ ਬਣਾ ਤੇ ਤੇ ਹੁਣ ਤੁਸੀਂ ਕਹਿੰਦੇ ਹੋ ਸਾਡੇ ਨਾਲ ਮਸ਼ਵਰਾ ਕਰੋ ਮਸ਼ਵਰਾ ਕਾਹਦਾ ਕਰਨਾ ਹੈਗਾ ਜਾਂ ਤਾਂ ਤੁਸੀਂ ਐਕਟ ਨੂੰ ਅਮੈਂਡ ਕਰੋ ਜਿਸ ਤਰ੍ਹਾਂ ਕਾਂਗਰਸ ਜਿਸ ਤਰ੍ਹਾਂ ਕਿਸਾਨ ਕਹਿੰਦੇ ਨੇ ਤੇ ਜਾਂ ਤੁਸੀਂ ਕਹੋ ਵੀ ਅਸੀਂ ਅਮੈਂਡ ਨਹੀਂ ਕਰਨਾ ਨਹੀਂ ਹਰਦੀਪ ਸਿੰਘ ਗਿੰਗਰਾ ਕਾਂਗਰਸ ਨਹੀਂ ਚਾਹੁੰਦੀ ਕਿ ਕਿਸਾਨ ਤੇ ਕੇਂਦਰ ਸਰਕਾਰ ਦੀ ਗੱਲਬਾਤ ਹੋਵੇ ਦੇਖੋ ਮੈਂ ਤੁਹਾਨੂੰ ਦੱਸਦਾ ਇੱਕ ਵਾਰੀ ਡੀਟੀਸੀ ਦੀ ਹੜਤਾਲ ਹੋ ਗਈ ਸੀ ਮੈਂ ਹੁਣ ਉਹ ਬੰਦਿਆਂ ਦੇ ਨਾਂ ਵੀ ਜਾਣਦਾ ਡੀਟੀਸੀ ਦਾ ਜਿਹੜਾ ਲੀਡਰ ਸੀ ਨਾ ਉਸ ਵੇਲੇ ਹੜਤਾਲ ਕਰਮਚਾਰੀਆਂ ਦਾ ਉਹ ਤੇ ਐਮਡੀ ਡੀਟੀਸੀ ਦਿੱਲੀ ਦੇ ਉਹ ਦੋਨੇ ਕਿਤੇ ਕਲਾਸਮੇਟ ਰਹੇ ਸੀ ਤਾਂ ਐਮਡੀ ਨੇ ਚਿੱਠੀ ਲਿਖੀ ਜਿਸ ਤਰ੍ਹਾਂ ਇਹ ਲਿਖਿਆ ਨਾ ਪਰਸਨਲ ਇਨਵੀਟੇਸ਼ਨ ਉਹਦੇ 'ਚ ਵੀ ਪਰਸਨਲ ਇਨਵੀਟੇਸ਼ਨ ਦਿੱਤਾ ਹੋਵੇ ਉਹਨੂੰ ਉਹ ਬੰਦੇ ਨੂੰ ਉਸ ਲੀਡਰ ਨੇ ਜਵਾਬ ਦਿੱਤਾ ਕਹਿੰਦਾ ਜੇ ਤਾਂ ਇਹ ਦੋਸਤ ਨੇ ਦੋਸਤ ਨੂੰ ਚਿੱਠੀ ਲਿਖੀ ਹੈ ਫਿਰ ਤਾਂ ਕਹਿੰਦਾ ਤੂੰ ਐਮਡੀ ਹੈ ਤੇ ਮੈਂ ਇੱਕ ਛੋਟਾ ਕਰਮਚਾਰੀ ਹਾਂ ਆਪਣਾ ਕੋਈ ਮੁਕਾਬਲਾ ਨਹੀਂ ਤੂੰ ਬਹੁਤ ਵੱਡਾ ਬੰਦਾ ਹੈ ਤੇ ਜੇ ਤੂੰ ਇਹ ਚਿੱਠੀ ਕਹਿੰਦਾ ਇੱਕ ਯੂਨੀਅਨ ਦੇ ਲੀਡਰ ਨੂੰ ਲਿਖੀ ਹੈ ਫਿਰ ਤੂੰ ਬਹੁਤ ਛੋਟਾ ਆਦਮੀ ਹੈ ਤੇਰੇ ਨਾਲ ਅਸੀਂ ਗੱਲ ਨਹੀਂ ਕਰ ਸਕਦੇ ਅਸੀਂ ਮੰਤਰੀ ਤੋਂ ਥੱਲੇ ਗੱਲ ਨਹੀਂ ਕਰਨੀ ਇਹ ਹੁੰਦਾ ਕਾਇਦਾ ਕਾਨੂੰਨ ਜਦੋਂ ਕਿਤੇ ਐਜੂਕੇਸ਼ਨ ਨੂੰ ਹੈਂਡਲ ਕਰੀਦਾ ਗਵਰਨਮੈਂਟ ਨਾਲ ਗੱਲ ਕਰਦੇ ਹੁੰਦੇ ਲੋਕ ਵਿਚੋਲੀਆਂ ਨਾਲ ਨਹੀਂ ਸਰਕਾਰ ਦੇ ਨੌਕਰਾਂ ਤੁਸੀਂ ਮੇਰੇ ਨਾਲ ਤੁਹਾਡਾ ਕਨਫਲਿਕਟ ਹੋ ਜੇ ਤੁਸੀਂ ਮੇਰੇ ਨੌਕਰ ਨਾਲ ਗੱਲ ਕਰੋਗੇ ਜਾਂ ਮੇਰੇ ਨਾਲ ਗੱਲ ਕਰੋਗੇ ਤੁਸੀਂ ਤੇਰੇ ਨਾਲ ਗੱਲ ਕਰੋਗੇ ਮੇਰੇ ਨੌਕਰ ਨਾਲ ਨਹੀਂ ਔਰ ਕੋਈ ਵੀ ਸੈਕਟਰੀ ਕੈਬਨਿਟ ਸੈਕਟਰੀ ਚੀਫ ਸੈਕਟਰੀ ਸਰਕਾਰ ਦਾ ਨੌਕਰ ਹੈ ਸਰਕਾਰ ਮੰਤਰੀ ਹੈ ਸਰਕਾਰ ਕੈਬਨਿਟ ਹੈ चलो ठीक है सर मैं कहेंगे सर वापस आऊंगा एक छोटा ब्रेक ले लीजिए ब्रेक तो वापस आवेंगे असं कोशिश करांगे डिबेट दे कली कली चीज़ समझा सकी उससे असं चर्चा कर सकी पर सवाल यह हैगा कि ਕਿਸਾਨਾਂ ਦੇ ਨਾਲ ਕੇਂਦਰ ਸਰਕਾਰ ਦੀ ਮੀਟਿੰਗ ਕਰਾਉਣ ਦੇ ਲਈ ਕੋਈ ਧਿਰ ਹੈ ਜਿਹੜੀ ਉਹ ਪਹਿਲ ਕਰ ਸਕਦੀ ਅਸੀਂ ਇਹ ਲਗਾਤਾਰ ਸਵਾਲ ਚੁੱਕਦੇ ਪਏ ਹਾਂ ਜਦੋਂ ਇਹ ਸਵਾਲ ਚੁੱਕਦੇ ਹਾਂ ਤਾਂ ਉਦੋਂ ਅਸੀਂ ਜਿਹੜੀ BJP ਦੀ ਕੋਆਰਡੀਨੇਸ਼ਨ ਕਮੇਟੀ ਬਣਾਈ ਹੈ ਉਹਨਾਂ ਦੇ ਚੇਅਰਮੈਨ ਸਾਹਿਬ ਨਾਲ ਵੀ ਅਸੀਂ ਗੱਲਬਾਤ ਕੀਤੀ ਉਹਨਾਂ ਦਾ ਇੰਟਰਵਿਊ ਵੀ ਕੀਤਾ ਉਹ ਕੁਝ ਹੋਰ ਕਹਿ ਰਹੇ ਸੀਗੇ ਅਤੇ ਹੁਣ ਈਮੇਲ ਕੁਝ ਹੋਰ ਕਹਿ ਰਹੀ ਹੈ ਉਹ ਸਵਾਲ ਵੀ ਆ ਕੇ BJP ਦੇ ਬੁਲਾਰੇ ਨੂੰ ਪੁੱਛਣਾ ਜ਼ਰੂਰ ਹੈ ਵਾਪਸ ਆ ਰਹੇ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਖੇਤੀ ਕਾਨੂੰਨਾਂ ਦੇ ਮਸਲੇ 'ਤੇ ਕੇਂਦਰ ਸਰਕਾਰ ਅਤੇ ਕਿਸਾਨਾਂ ਵਿਚਾਲੇ ਗੱਲਬਾਤ ਵਿੱਚ ਅੜਿੱਕਾ ਕੀ ਹੈ ਅਤੇ ਅੜਿੱਕਾ ਕੌਣ ਪਾ ਰਿਹਾ ਸਵਾਲ ਇਹ ਵੀ ਹੋਣਾ ਚਾਹੀਦਾ ਅਮਰਜੀਤ ਸਿੰਘ ਧਾਰਨੀ ਕੇਂਦਰ ਸਰਕਾਰ ਨੇ ਸੱਦਿਆ ਕਿਸਾਨ ਜਥੇਬੰਦੀਆਂ ਨੂੰ ਕਿਸਾਨ ਜਥੇਬੰਦੀਆਂ ਨੇ ਨਾ ਕਰਤੀ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਪ੍ਰਤੀਕਰਮ ਮੈਨੂੰ ਸੁਣਨ ਨੂੰ ਨਹੀਂ ਮਿਲਿਆ ਧਾਰਨੀ ਸਾਹਿਬ ਕਿਉਂ ਦੇਖੋ ਪਹਿਲਾਂ ਤਾਂ
ਆਪਾਂ ਤੁਸੀਂ ਇੱਕ ਕੁਐਸਚਨ ਪੁੱਛਿਆ ਸੀ ਕਿ ਮੀਟਿੰਗ ਔਰ ਕਾਨਫਰੰਸ ਦੇ ਵਿਚਾਰੇ ਕੀ ਮਤਲਬ ਜਿਹੜਾ ਹੈਗਾ ਇਹਨਾਂ ਦੇ ਮੀਨਿੰਗ ਕੀ ਹੈਗੇ ਆ। ਦੇਖੋ ਕੇਪੀ ਜੀ ਮੈਂ ਇੱਕ ਗੱਲ ਸਮਝਦਾ ਹੈਗਾ ਕਿ ਉਹਦੇ ਵਿੱਚ ਜਿਹੜੇ ਕਿਸਾਨ ਨੇਤਾ ਨੇ ਗੱਲ ਕੀਤੀ ਹੈਗੀ ਆ ਜਿਹੜੀ ਸ਼ਬਦਾਵਲੀ ਹੈਗੀ ਆ ਬੜੀ ਕੋਝੀ ਕਨਿੰਗ ਔਰ ਆਈਐਸ ਆਫੀਸਰਾਂ ਦੀ ਜਿਹੜੀ ਹੈਗੀ ਆ ਲਿਖੀ ਵੀ ਭਾਸ਼ਾ ਹੈਗੀ ਆ। ਇਹਨਾਂ ਨੇ ਪਹਿਲਾਂ ਕੋਸ਼ਿਸ਼ ਇਹ ਕੀਤੀ ਸੀ ਕਿ ਜਿਸ ਤਰ੍ਹਾਂ ਬੀਜੇਪੀ ਦੇ ਨੁਮਾਇੰਦਿਆਂ ਨੂੰ ਇਹ ਕਿਹਾ ਗਿਆ ਕਿ ਕਿਸਾਨ ਜਥੇਬੰਦੀਆਂ ਨੂੰ ਸਮਝਾਓ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੋਈ ਸਮਝ ਨਹੀਂ ਹੁੰਦੀ ਹੈਗੀ। ਫਿਰ ਉਹਦਾ ਰਿਜ਼ਲਟ ਇਹਨਾਂ ਨੇ ਦੇਖ ਲਿਆ ਔਰ ਉਸ ਰਿਜ਼ਲਟ ਤੇ ਜਿਸ ਤਰ੍ਹਾਂ ਚੁੱਗ ਸਾਹਿਬ ਦੇ ਨਾਲ ਗੱਲਬਾਤ ਹੋਈ ਉਸ ਤੋਂ ਬਾਅਦ ਇਹਨਾਂ ਨੇ ਉਸ ਚੀਜ਼ ਨੂੰ ਪਿੱਛੇ ਕਰਕੇ ਹੁਣ ਨਵੀਂ ਨੀਤੀ ਜਿਹੜੀ ਹੈਗੀ ਹੈ ਇਹ ਆਈਐਸ ਲੌਬੀ ਦੇ ਰਾਹੀਂ ਜਿਹੜੀ ਹੈਗੀ ਸਟਾਰਟ ਕੀਤੀ ਹੈਗੀ ਆ ਔਰ ਇਸੇ ਕਰਕੇ ਇਹ ਜਿਹੜੀ ਸ਼ਬਦਾਵਲੀ ਹੈਗੀ ਆ ਬੜੀ ਹੀ ਕਨਿੰਗ ਸ਼ਬਦਾਵਲੀ ਇਹਨਾਂ ਵੱਲੋਂ ਵਰਤੀ ਗਈ ਹੈਗੀ। ਧਾਰਨੀ ਸਾਹਿਬ, ਧਾਰਨੀ ਸਾਹਿਬ, ਆਪਾਂ ਸਾਰੇ ਆਈਐਸ ਅਫਸਰਾਂ ਨੂੰ ਕਟਹਿਰੇ 'ਚ ਖੜਾ ਨਹੀਂ ਕਰ ਸਕਦੇ ਧਾਰਨੀ ਸਾਹਿਬ, ਮੈਂ ਆਈਐਸ ਅਫਸਰਾਂ ਸਪੋਰਟਰ ਨਹੀਂ ਹੈਗਾ। ਨਾ ਇੱਦਾਂ ਨਾ ਕਰੋ ਧਾਰਨੀ ਸਾਹਿਬ, ਮੈਂ ਜਿਹੜਾ ਸਵਾਲ ਕੀਤਾ ਸਰ ਉਹਦਾ ਜਵਾਬ ਦੇ ਦਿਓ ਨਾ ਤੁਸੀਂ, ਮੈਂ ਉਹਦਾ ਉਹਦਾ ਜਵਾਬ ਦੇ ਦਿਓ ਸਰ ਤੁਸੀਂ। ਮੈਂ ਸਵਾਲ ਤੁਹਾਨੂੰ ਸਿੰਪਲ ਕਰ ਰਿਹਾ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਤੀਕਰਮ ਕੀ ਹੈਗਾ ਸਰ, ਦੱਸ ਦਿਓ ਤੁਸੀਂ ਕਿਉਂ ਨਹੀਂ ਸਰ ਕੋਈ ਸਟੈਂਡ ਲੈ ਰਹੇ ਪਰੇ। ਦੇਖੋ ਜਿੱਥੋਂ ਤੱਕ ਹੱਲ ਦੀ ਗੱਲ ਹੈਗੀ ਆ, ਹੱਲ ਹਮੇਸ਼ਾ ਬੈਠੇ ਤੋਂ ਹੀ ਨਿਕਲਣਾ ਹੈਗਾ, ਪਰ ਇਹ ਸ਼ਬਦ ਵਰਤਣੇ ਕਿ ਸਮਝਾਇਆ ਜਾਵੇ ਤੁਹਾਨੂੰ, ਇਸ ਗੱਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਸਰੋਕਾਰ ਨਹੀਂ। ਸਰ ਇਹ ਸ਼ਬਦ ਤੁਸੀਂ ਵੀ ਵਰਤਦੇ ਰਹੇ ਹੋ, ਸਾਨੂੰ ਸਮਝ ਨਹੀਂ ਆਇਆ ਸੀ, ਸਾਨੂੰ ਪਤਾ ਨਹੀਂ ਲੱਗਿਆ ਸੀ, ਇਹ ਸ਼ਬਦ ਤੁਸੀਂ ਵਰਤਦੇ ਰਹੇ ਹੋ, ਉਹੀ ਸ਼ਬਦ ਕੇਂਦਰ ਸਰਕਾਰ ਵਰਤਦੀ ਹੈ ਧਾਰਨੀ ਸਾਹਿਬ। ਬਿਲਕੁਲ ਨਹੀਂ ਵਰਤਦੇ। ਦੇਖੋ ਗੱਲ ਇਹ ਹੈ ਕੇਪੀ ਜੀ, ਮੈਨੂੰ ਪਤਾ ਸੀ ਤੁਸੀਂ ਇਹੀ ਕੁਐਸਚਨ ਕਰੋਗੇ, ਜੋ ਮੈਂ ਤਾਂ ਤੁਹਾਨੂੰ ਕੁਐਸਚਨ ਦੱਸਦਾ ਨਹੀਂ ਸਰ, ਪਤਾ ਨਹੀਂ ਤੁਹਾਨੂੰ ਕਿਵੇਂ ਪਤਾ ਲੱਗ ਜਾਂਦਾ। ਜੋ ਪਿਛਲੇ ਟਾਈਮ ਦੇ ਵਿੱਚ ਗੱਲਬਾਤ ਹੋਈ ਉਸ ਨੂੰ ਸਾਰੀ ਦੁਨੀਆ ਜਾਣਦੀ ਔਰ ਸਾਰੇ ਚੈਨਲਾਂ ਨੇ ਦੇਖ ਚੁੱਕੇ ਹੈਗੇ ਆ, ਪਰ ਅੱਜ ਬਹੁਤ ਸਾਰੇ ਲੋਕਾਂ ਨੇ ਐਲੀਗੇਸ਼ਨ ਲਾਇਆ ਕਿ ਤੁਸੀਂ ਯੂ ਟਰਨ ਮਾਰਿਆ। ਅਸੀਂ ਕਹਿੰਦੇ ਹਾਂ ਮਾਰਿਆ, ਯੂ ਟਰਨ ਮਾਰਿਆ, ਕਿਸਾਨਾਂ ਪਿੱਛੇ ਮਾਰਿਆ, ਅੱਜ ਵੀ ਮਾਰਿਆ, ਗਾਹਾਂ ਨੂੰ ਵੀ ਕਿਸਾਨਾਂ ਦੇ ਨਾਲ ਖੜਾਂਗੇ। ਜੋ ਕਿਸਾਨਾਂ ਦਾ ਦੁੱਖ ਦਰਦ ਹੈਗਾ ਉਹ ਸਾਡਾ ਆਪ ਦਾ ਦੁੱਖ ਦਰਦ ਹੈਗਾ। ਠੀਕ ਠੀਕ ਹੈ ਧਾਰਨੀ ਸਾਹਿਬ, ਠੀਕ ਹੈ। ਚੰਨੀ ਸਾਹਿਬ, ਬੀਜੇਪੀ ਦੀ ਇੱਕ ਤਾਲਮੇਲ ਕਮੇਟੀ ਬਣੀ ਹੈ ਸਰ, 8ਵੇਂ ਵਾਰੀ ਉਹਦੇ ਚੇਅਰਮੈਨ ਹੈ ਸੁਰਜੀਤ ਕੁਮਾਰ ਜਿਆਨੀ, 3 ਵਾਰ ਦੇ ਕੈਬਨਿਟ ਮੰਤਰੀ, ਕਿਸਾਨ ਮੋਰਚੇ ਦੇ ਉਹ ਆਗੂ ਰਹੇ ਆ। ਇਸ ਤੋਂ ਇਲਾਵਾ ਉਹਨਾਂ ਨੇ ਵਜ਼ੀਰੀਆਂ ਮਾਨੀਆਂ ਸਰ ਗੱਠਜੋੜ ਸਰਕਾਰ ਦੇ ਵਿੱਚ, ਹੁਣ ਚੇਅਰਮੈਨ ਹੈਗੇ ਆ ਉਹ ਸਰ। ਇੱਥੇ ਹੀ ਬਹਿ ਕੇ ਇਸ ਮੰਚ 'ਤੇ ਦਾਅਵਾ ਕਰਕੇ ਗਏ ਆ ਕਿ ਖੇਤੀਬਾੜੀ ਮੰਤਰੀ ਅਤੇ ਰਾਜਨਾਥ ਸਿੰਘ ਰਾਣਾ ਬੈਠਕ ਹੋਊਗੀ, 5 ਕਿਸਾਨ ਆਗੂ ਜਾਣਗੇ, ਮੀਟਿੰਗ ਕਰਨਗੇ। ਪਰ ਸਰ ਉਹ ਉਸ ਤੋਂ ਕੁਝ ਮਿੰਟਾਂ ਬਾਅਦ ਇਹ ਈਮੇਲ ਮਿਲ ਜਾਂਦੀ ਹੈ ਚੰਨੀ ਸਾਹਿਬ, ਇਹਦਾ ਮਤਲਬ ਇਹ ਮੰਨੀਏ ਕਿ ਜਿਆਨੀ ਸਾਹਿਬ ਦੀ ਜਿਹੜੀ ਚੇਅਰਮੈਨੀ ਵਾਲੀ ਕਮੇਟੀ ਹੈ ਉਹਦੀ ਕੇਂਦਰ ਸਰਕਾਰ ਨਹੀਂ ਸੁਣਦੀ ਪਈ, ਜਾਂ ਸਿਰਫ ਇਹ ਵਿਖਾਵੇ ਲਈ ਬਣਾਈ ਗਈ ਹੈ। ਦੇਖੋ ਇਹ ਇੱਕ ਅਟੈਂਪਟ ਹੈਗੀ ਹੈ ਔਰ ਸੀਗੀ ਕਿ ਇੱਕ ਲੋਕਲ ਲੀਡਰ, ਜਿਹੜੇ ਲੀਡਰ ਹੈਗੇ ਨੇ ਜਿਹੜੇ ਪੰਜਾਬ ਦੇ ਵਿੱਚੋਂ ਨੇ, ਪੰਜਾਬ ਨੂੰ ਰਿਪ੍ਰੈਜ਼ੈਂਟ ਕਰਦੇ ਨੇ, ਪੰਜਾਬ ਦੇ ਕਿਸਾਨਾਂ ਦੇ ਵਿੱਚੋਂ ਨੇ, ਆਪਾਂ ਸਾਰੇ ਕਿਸਾਨ, ਔਰ ਉਹਨਾਂ ਦੀ ਇੱਕ 8 ਮੈਂਬਰੀ ਕਮੇਟੀ ਬਣਾਈ ਸੀ ਪ੍ਰਦੇਸ਼ ਯੂਨਿਟ ਵੱਲੋਂ ਕਿ ਤੁਸੀਂ 31 ਦੀ ਜਾਂ 31 ਜਿਹੜੀਆਂ ਜਥੇਬੰਦੀਆਂ ਉਹਨਾਂ ਨਾਲ ਗੱਲ ਕਰਕੇ ਜੋ ਉਹਨਾਂ ਦੇ ਪੁਆਇੰਟਸ ਹੈਗੇ ਨੇ ਉਹ ਨੋਟ ਕਰਕੇ ਲਿਆਓ, ਤਾਂ ਕਿ ਆਪਾਂ ਇਹਨਾਂ ਦੇ ਜਿਹੜੇ ਨੁਮਾਇੰਦੇ ਹੈਗੇ ਨੇ ਕਿਸਾਨ ਜਥੇਬੰਦੀਆਂ ਦੇ ਉਹਨਾਂ ਨੂੰ ਲਿਆ ਕੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਾਈ ਜਾਵੇ। ਇੱਕ ਗੱਲ, ਦੂਜੀ ਗੱਲ ਜਿਹੜਾ ਮੇਰਾ ਵੀਰ ਹਰਦੀਪ ਜੀ, ਨਹੀਂ ਸਰ ਚੰਨੀ ਸਾਹਿਬ ਮੇਰੇ ਸਵਾਲ ਦਾ ਜਵਾਬ ਨਹੀਂ ਆਇਆ ਸਰ, ਚੰਨੀ ਸਾਹਿਬ ਮੇਰੇ ਸਵਾਲ ਦਾ ਜਵਾਬ ਨਹੀਂ ਆਇਆ ਸਰ। ਮੈਂ ਸਵਾਲ ਇਹ ਕੀਤਾ ਸੀ, ਜਿਆਨੀ ਸਾਹਿਬ ਨੇ ਇੱਥੇ ਦਾਅਵਾ ਕੀਤਾ ਸੀਗਾ ਕਿ ਕੇਂਦਰੀ ਖੇਤੀਬਾੜੀ ਮੰਤਰੀ ਅਤੇ ਰਾਜਨਾਥ ਸਿੰਘ ਹਰਿਆਣਾ ਬੈਠਕ ਹੋਊਗੀ, ਜ਼ਰੂਰਤ ਪੈਣ 'ਤੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਵੀਡੀਓ ਕਾਨਫਰੰਸਿੰਗ ਜ਼ਰੀਏ ਆ ਜਾਣਗੇ। ਚੰਨੀ ਸਾਹਿਬ ਮੈਂ ਇਹ ਸਵਾਲ ਕਰ ਰਿਹਾ, ਜਿਆਨੀ ਸਾਹਿਬ ਦੀ ਕੋਈ ਸੁਣਵਾਈ ਨਹੀਂ ਉੱਥੋਂ ਤੱਕ, ਜਾਂ ਜਿਆਨੀ ਸਾਹਿਬ ਦੀ ਕਮੇਟੀ ਸਿਰਫ ਇੱਕ ਵਿਖਾਵਾ? ਨਹੀਂ ਨਹੀਂ, ਇਹ ਵੀ ਕੋਈ ਗੱਲ ਨਹੀਂ ਹੈਗੀ ਹੈ। ਪ੍ਰਧਾਨ ਮੰਤਰੀ ਵੀ ਸਾਡਾ ਹੈਗਾ, ਪ੍ਰਧਾਨ ਮੰਤਰੀ ਕੋਲੇ ਕਿਸਾਨ ਜਥੇਬੰਦੀਆਂ ਵਾਸਤੇ ਟਾਈਮ ਹੈਗਾ, ਰਾਜਨਾਥ ਜੀ ਕੋਲ ਟਾਈਮ ਹੈਗਾ, ਤੋਮਰ ਸਾਹਿਬ ਕੋਲ ਟਾਈਮ ਹੈਗਾ। ਇਹ ਇੱਕ ਸਿਰਫ ਵਿਧੀ ਦੇ ਮੁਤਾਬਕ ਚੱਲ ਕੇ ਕਿ ਆਪਾਂ ਪਹਿਲਾਂ ਉਹਨਾਂ ਦੀ ਜਿਹੜੀਆਂ ਸਾਰੀਆਂ ਚੀਜ਼ਾਂ ਲਿਖਤ ਪੜ੍ਹਤ ਚ ਆ ਜਾਣ, ਕੀ ਉਹਨਾਂ ਦੇ ਖਦਸ਼ੇ ਨੇ, ਕੀ ਉਹਨਾਂ ਨੂੰ ਚਾਹੀਦਾ ਹੈਗਾ, ਤਾਂ ਕਿ ਉਹਦੇ ਮੁਤਾਬਕ ਜਿਹੜੀ ਹੈ। ਮੇਰਾ ਵੀਰ ਤਾਂ ਸਭ ਕੁਝ ਜਾਣਦਾ, ਜਿਹੜਾ ਸੈਕਟਰੀ ਅੱਗੇ ਜਿੰਨੀਆਂ ਚਿੱਠੀਆਂ ਹੁੰਦੀਆਂ ਉਹ ਸੈਕਟਰੀ ਐਗਰੀਕਲਚਰ ਦੇ ਨਾਂ ਤੇ ਇਸ਼ੂ ਹੁੰਦੀਆਂ ਨੇ, ਉਹਦੀ ਅਪਰੂਵਲ, ਚਾਹੇ ਪ੍ਰੈਜੀਡੈਂਟ ਆਫ ਇੰਡੀਆ ਦੇਵੇ, ਚਾਹੇ ਪ੍ਰਾਈਮ ਮਿਨਿਸਟਰ ਦੇਵੇ, ਚਾਹੇ ਮਿਨਿਸਟਰ ਦੇਵੇ, ਔਰ ਉਹਦੀ ਜਿਹੜਾ ਕਨਵੇ ਕਰਨਾ ਉਹ ਸੈਕਟਰੀ ਦੇ ਦਫ਼ਤਰ ਨੇ ਕਰਨਾ ਹੁੰਦਾ, ਉਹੀ ਹੋਇਆ ਹੈਗਾ। ਔਰ ਉਹਦੇ ਵਿੱਚ ਉਹਦੇ ਮੁਤਾਬਕ ਜਿਹੜੀ ਇਹ ਗੱਲਬਾਤ ਹੋਏਗੀ, ਉਹ ਕੋਈ ਗੱਲ ਇਹ ਨਹੀਂ ਕਿ ਕੋਈ ਸੈਕਟਰੀ ਤੋਂ ਗੱਲ ਹੀ ਨਹੀਂ ਹੋਣੀ, ਫਿਰ ਤਾਂ ਬੁਲਾਉਣ ਦਾ ਕੋਈ ਮਤਲਬ ਹੀ ਨਹੀਂ ਹੈ। ਚੰਨੀ ਸਾਹਿਬ ਇੱਕ ਚੀਜ਼ ਸਮਝਾ ਦਿਓ ਚੰਨੀ ਸਾਹਿਬ ਸਰ, ਇਹ ਜਿਹੜੇ ਤੁਸੀਂ ਪੰਜਾਬ ਵਿੱਚ ਰਹਿੰਦੇ ਹੋ, ਪੰਜਾਬ ਦੇ ਕਿਸਾਨਾਂ ਨੂੰ ਸਰ ਸਮਝ ਹੈਗੀ ਕਿ ਨਹੀਂ? ਹੈਂਜੀ, ਪੰਜਾਬ ਦੇ ਕਿਸਾਨਾਂ ਨੂੰ ਮੁੱਦੇ ਦੀ ਸਮਝ ਹੈਗੀ ਹੈ ਕਿ ਨਹੀਂ?
ਮੁੱਦੇ ਦੀ ਪੂਰੀ ਸਮਝ ਹੈਗੀ ਹੈ ਤੇ ਫਿਰ ਸਰ ਹਜੇ ਵੀ ਹਰੇ ਕਿਸਾਨਾਂ ਨਾਲ ਸਰ ਕੀ ਅੰਡਰਸਟੈਂਡਿੰਗ ਤਿਆਰ ਹੋਣੀ ਹੈ ਸਰ ਸਿੱਧਾ ਮੰਤਰੀਆਂ ਨਾਲ ਮੀਟਿੰਗ ਕਰਾਉਣਾ ਇਹਨਾਂ ਦੀ ਡਿਬੇਟੋ ਕੰਮ ਬੁਲਾਇਆ ਗਿਆ ਕਿਉਂਕਿ ਇਹਨਾਂ ਨੂੰ ਸਭ ਤੋਂ ਜ਼ਿਆਦਾ ਨੌਲੇਜ ਹੈ ਇਹਨਾਂ ਨੂੰ ਸਭ ਤੋਂ ਜ਼ਿਆਦਾ ਤਜਰਬਾ ਹੈਗਾ ਚਲੋ ਤੁਸੀਂ ਮੇਰੇ ਇੱਕ ਸਵਾਲ ਦੇ ਨਾਲ ਸਰ ਦੋ ਸਵਾਲਾਂ ਦੇ ਮੇਰੇ ਇੱਕ ਸਵਾਲ ਚੰਨੀ ਸਾਹਿਬ ਪੰਜਾਬ ਦੇ ਜਥੇਬੰਦੀਆਂ ਨੂੰ ਬੁਲਾਓ ਠੀਕ ਚੰਨੀ ਸਾਹਿਬ ਮੇਰੇ ਇੱਕ ਸਵਾਲ ਦੇ ਜਵਾਬ ਦੇ ਨਾਲ ਤੁਸੀਂ ਦੋ ਸਵਾਲਾਂ ਜਵਾਬ ਦੇ ਕੇ ਮੈਂ ਅਗਲਾ ਸਵਾਲ ਕਰਨਾ ਸੀ ਹਰਿਆਣਾ ਦੇ ਕਿਸਾਨ ਕਿਉਂ ਨਹੀਂ ਸੱਦੇ ਯੂਪੀ ਦੇ ਕਿਸਾਨ ਕਿਉਂ ਨਹੀਂ ਸੱਦੇ ਤੁਸੀਂ ਪਹਿਲਾਂ ਕਵਰ ਅਪ ਕਰ ਗਏ ਹਰਦੀਪ ਸਿੰਘ ਕਿੰਗਰਾ ਸਰ ਚਾਹੀਦਾ ਕੀ ਹੈ ਕਾਂਗਰਸ ਕੀ ਚਾਹੁੰਦੀ ਹੈ ਤੁਹਾਡੇ ਤੇ ਸਰ ਪਹਿਲਾਂ ਤੋਂ ਸਵਾਲ ਹੀ ਉੱਠਦੇ ਪਏ ਆ ਤੁਸੀਂ ਸੈਸ਼ਨ ਸੱਦੋ ਸਰ ਤੁਸੀਂ ਵੇਟ ਕਿਸ ਚੀਜ਼ ਦੀ ਕਰਦੇ ਪਏ ਹੋ ਕਿੰਗਰਾ ਸਾਹਿਬ ਦੇਖੋ ਕਿਪੀ ਇਹ ਜਿਹੜੀ ਕਿਸਾਨਾਂ ਦੀ ਸਮੱਸਿਆ ਤੇ ਜਿਹੜਾ ਇਹਨਾਂ ਬਿੱਲਾਂ ਦਾ ਇਫੈਕਟ ਹੈਗਾ ਨਾ ਉਹ ਪੈਨ ਇੰਡੀਆ ਇਫੈਕਟ ਹੈ ਨੰਬਰ 1 ਉਹ ਇਕੱਲੇ ਪੰਜਾਬ ਤੇ ਨਹੀਂ ਹੈਗਾ ਇਕੱਲੇ ਹਰਿਆਣੇ ਤੇ ਨਹੀਂ ਹੈਗਾ ਇਹ ਪੈਨ ਇੰਡੀਆ ਐਗਰੀਕਲਚਰ ਸੈਕਟਰ ਤੇ ਇਫੈਕਟ ਹੈ ਦੂਜਾ ਇਕੱਲੇ ਐਗਰੀਕਲਚਰ ਸੈਕਟਰ ਤੇ ਇਫੈਕਟ ਨਹੀਂ ਹੈਗਾ ਇਹਦਾ ਇਹਦਾ ਸੈਕਟਰ ਜਿਹੜਾ ਹੈ ਉਹ ਕੈਸਕੇਡਿੰਗ ਇਫੈਕਟ ਵੀ ਹੈਗਾ ਇਹਦਾ ਕੈਸਕੇਡਿੰਗ ਇਫੈਕਟ ਕਿਸ ਤਰ੍ਹਾਂ ਹੈਗਾ ਕਿ ਇਹਦੇ ਵਿੱਚ ਆੜ੍ਹਤੀਆ ਵੀ ਇਨਵੋਲਵਡ ਹੈ ਆੜ੍ਹਤੀਆ ਵੀ ਇਹਦੇ ਵਿੱਚ ਜਿਹੜਾ ਇਫੈਕਟ ਹੁੰਦਾ ਇਹਨਾਂ ਐਕਟਾਂ ਦੇ ਨਾਲ ਇਹਨਾਂ ਐਕਟਾਂ ਦੇ ਨਾਲ ਲੇਬਰ ਵੀ ਇਫੈਕਟ ਹੁੰਦੀ ਹੈ ਇਹਨਾਂ ਐਕਟਾਂ ਦੇ ਨਾਲ ਕੰਜ਼ਿਊਮਰ ਭਾਰਤ ਦਾ ਵੀ ਇਫੈਕਟ ਹੁੰਦਾ ਹੈ ਜਦੋਂ ਇਹ ਕੈਸਕੇਡਿੰਗ ਇਫੈਕਟ ਹੈ ਤਾਂ ਇਹਦੀ ਜਿਹੜੀ ਹੈ ਦੋ ਲਾਈਨਾਂ ਦੀ ਚਿੱਠੀ ਨਾਲ ਇਨਵੀਟੇਸ਼ਨ ਨਹੀਂ ਭੇਜਿਆ ਜਾਂਦਾ ਕਿੰਗਰਾ ਸਾਹਿਬ ਆਪਾਂ ਫਿਰ ਇਨਵੀਟੇਸ਼ਨ ਤੇ ਆ ਗਏ ਸਰ ਤੁਸੀਂ ਆਪਦੇ ਸਵਾਲ ਦਾ ਜਵਾਬ ਤਾਂ ਦੇ ਦਿਓ ਨਾ ਵਿਧਾਨ ਸਭਾ ਇਜਲਾਸ ਸੱਦਣ ਲਈ ਤੁਹਾਨੂੰ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਉਹਨਾਂ ਨੇ ਇਹ ਵੀ ਐਲਾਨ ਕਰਤਾ ਜੇ ਤੁਸੀਂ ਨਹੀਂ ਸੈਸ਼ਨ ਸੱਦੋਗੇ ਅਸੀਂ ਤੁਹਾਡਾ ਵੀ ਘਰਾਓ ਕਰਨਾ ਸ਼ੁਰੂ ਕਰ ਦੇਣਾ ਮੈਨੂੰ ਨਾ ਤੁਹਾਡੀ ਆਵਾਜ਼ ਨਹੀਂ ਕੱਟ ਕੇ ਆ ਰਹੀ ਹੈ ਮੈਨੂੰ ਉਸ ਕੁਐਸਚਨ ਮੈਂ ਸਰ ਦੁਬਾਰਾ ਬੋਲ ਦਿੰਦਾ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਵਿਧਾਨ ਸਭਾ ਇਜਲਾਸ ਸੱਦਿਆ ਜਾਵੇ ਇਹ ਕਾਨੂੰਨ ਆ ਜਿਹੜੇ ਉਹਨਾਂ ਵਿਰੁੱਧ ਮਤੇ ਪਾਏ ਜਾਣ ਨਹੀਂ ਤਾਂ ਤੁਹਾਡਾ ਵੀ ਘਰਾਓ ਕਰਨਾ ਸ਼ੁਰੂ ਕਰ ਦੇਵਾਂਗੇ ਦੇਖੋ ਇਹ ਇਜਲਾਸ ਇੱਥੇ ਸੱਦਿਆ ਜਾਵੇਗਾ ਦੇਖੋ ਇਜਲਾਸ ਸੱਦਣ ਦਾ ਇੱਕ ਪ੍ਰੋਸੀਜਰ ਹੁੰਦਾ ਹੈ ਉਹਦਾ ਨੋਟਿਸ ਹੁੰਦਾ ਹੈ ਨੋਟਿਸ ਦੇ ਕੇ ਉਹਦਾ ਏਜੰਡਾ ਹੁੰਦਾ ਹੈਗਾ ਲਿਮਿਟਿਡ ਏਜੰਡਾ ਹੈ ਜਾਂ ਫੁੱਲ ਕਿੱਥੇ ਹੈ ਸਾਰਾ ਕੁਝ ਉਹ ਦੇਖ ਕੇ ਕਰੇਗੀ ਸਰਕਾਰ ਇਜ਼ ਵੈਰੀ ਅਲਾਈਵ ਪੰਜਾਬ ਦੀ ਸਰਕਾਰ ਨੂੰ ਤੁਸੀਂ ਨਾ ਸਮਝਾਓ ਨਾ ਮੇਰੇ ਸਮਝਾਉਣ ਦੀ ਲੋੜ ਹੈ ਕੈਪਟਨ ਅਮਰਿੰਦਰ ਸਿੰਘ ਕਿਸਾਨਾਂ ਦੀ ਸਮੱਸਿਆ ਨੂੰ ਪੂਰੇ ਅਲਾਈਵ ਹੈਗੇ ਨੇ ਜਿਹੜੀ ਚੰਨੀ ਸਾਹਿਬ ਨੇ ਗੱਲ ਕੀਤੀ ਉਹਦਾ ਇੱਕ ਛੋਟਾ ਜਿਹਾ ਜਵਾਬ ਮੈਂ ਦੇਣਾ ਚਾਹੁੰਦਾਗਾ ਮੇਰੇ ਵੀਰ ਚੰਨੀ ਜੀ ਜਦੋਂ ਕੋਈ ਪੋਲੀਟੀਕਲ ਸਮੱਸਿਆ ਹੁੰਦੀ ਹੈ ਉਦੋਂ ਮੈਂ ਮੰਤਰੀਆਂ ਨੂੰ ਆਪ ਚਿੱਠੀਆਂ ਲਿਖਦੇ ਦੇਖਿਆ ਅਸੀਂ ਡਰਾਫਟ ਕੀਤੀਆਂ ਕੇਂਦਰ ਦੇ ਮੰਤਰੀਆਂ ਨੇ ਚਿੱਠੀਆਂ ਪੋਲੀਟੀਕਲ ਲੋਕਾਂ ਵਾਸਤੇ ਇਹ ਇੱਕ ਪੋਲੀਟੀਕਲ ਇਸ਼ੂ ਬਣ ਚੁੱਕਿਆ ਹੈ ਇਹ ਇੱਕ ਬਹੁਤ ਵੱਡੇ ਪ੍ਰੈਸ਼ਰ ਗਰੁੱਪ ਦਾ ਇਸ਼ੂ ਬਣ ਚੁੱਕਿਆ ਹੈ ਜਿਹੜੀ ਕਿਸਾਨਾਂ ਦੀ ਸਮੱਸਿਆ ਤੇ ਇਹ ਤਿੰਨੋਂ ਐਕਟ ਜਿਹੜੇ ਆ ਇਹ ਐਡਮਿਨਿਸਟ੍ਰੇਟਿਵ ਪ੍ਰੋਬਲਮ ਨਹੀਂ ਆਉਣਾ ਇਸ ਵੇਲੇ ਠੀਕ ਨਾ ਇਹ ਨੂੰ ਐਡਮਿਨਿਸਟ੍ਰੇਸ਼ਨ ਦੇ ਤਰੀਕੇ ਨਾਲ ਹੱਲ ਕੀਤਾ ਜਾ ਸਕਦਾ ਹੈ ਠੀਕ ਹੈ ਇਹ ਤਾਂ ਭਾਰਤ ਦੀ ਕੈਬਨਿਟ ਨੇ ਫੈਸਲਾ ਲੈਣਾ ਤੇ ਭਾਰਤ ਦੀ ਕੈਬਨਿਟ ਹੀ ਕਿਸਾਨਾਂ ਨਾਲ ਗੱਲ ਕਰੇ ਉਹਨਾਂ ਦਾ ਰਿਪਰੈਜ਼ੈਂਟੇਟਿਵ ਕਰੇ ਤੋਮਰ ਸਾਹਿਬ ਕਰਨ ਹਰਨੇਕ ਸਿੰਘ ਜੀ ਜਿਹੜਾ ਇਸ਼ੂ ਉਭਾਰਿਆ ਜਾ ਰਿਹਾ ਉਹ ਇਸ ਤਰੀਕੇ ਨਾਲ ਉਭਾਰਿਆ ਜਾ ਰਿਹਾ ਕਿ MSP ਚਾਹੀਦੀ ਕਿਸਾਨਾਂ ਨੂੰ ਜਿਹੜਾ ਕਾਨੂੰਨ ਦੇ ਵਿੱਚ ਲਾਗੂ ਹੋ ਜਾਵੇ ਲਿਖੀ ਜਾਵੇ ਲਾਈਨ ਸਰ ਮੈਨੂੰ ਲੱਗਦਾ ਕਿ ਇਸ ਤੋਂ ਉੱਪਰ ਸਮੱਸਿਆ ਹੈਗੀ ਹੈ ਜਿਹਨੂੰ ਸ਼ਾਇਦ ਹੋ ਸਕਦਾ ਕਈ ਹੈ ਜਿਹੜੇ ਉਹ ਰਲਗੜ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ ਹਰਨੇਕ ਸਿੰਘ ਜੀ MSP ਦੇ ਬਾਵਜੂਦ ਵੀ ਇੱਥੋਂ ਦਾ ਕਿਸਾਨ ਖੁਦਕੁਸ਼ੀ ਕਰਦਾ ਪਿਆ ਇੱਥੋਂ ਦਾ ਕਿਸਾਨ ਦਿੱਕਤ ਵਿੱਚ ਹੈ ਮੇਰਾ ਸਵਾਲ ਹੈ ਹਰਨੇਕ ਸਿੰਘ ਜੀ MSP ਤੋਂ ਇਲਾਵਾ ਤੁਸੀਂ ਕਿਹੜੇ ਮਸਲੇ ਦੇ ਹੱਲ ਚਾਹੁੰਦੇ ਹੋ ਜਾਂ ਖੇਤੀ ਕਾਨੂੰਨ ਰੱਦ ਚਾਹੁੰਦੇ ਹੋ ਤੁਸੀਂ ਦੇਖੋ ਜੀ ਪਹਿਲੀ ਗੱਲ ਤਾਂ ਇੱਕ ਮੈਂ ਇਹ ਸਾਡੇ ਜਿਹੜੇ ਸਾਥੀ ਬੁਲਾਰੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨੇ ਇਹਨਾਂ ਨੇ ਇੱਕ ਸ਼ਬਦ ਵਰਤਿਆ ਸੀ ਕਿ ਗੌਰਮੈਂਟ ਨੇ BJP ਦੇ ਨੁਮਾਇੰਦਿਆਂ ਦੀ ਡਿਊਟੀ ਲਾਈ ਕਿ ਉਹ ਕਿਸਾਨਾਂ ਨੂੰ ਸਮਝਾਵੇ ਮੈਂ ਇਹਨਾਂ ਨੂੰ ਸਤਿਕਾਰ ਨਾਲ ਕਹਿਣਾ ਚਾਹੁੰਦਾ ਕਿ ਡਿਊਟੀ ਤੁਸੀਂ ਵੀ ਸਾਂਭੀ ਰੱਖੀ ਪਹਿਲੋਂ ਇਸੇ ਗੌਰਮੈਂਟ ਨੇ ਪਹਿਲੋਂ ਸ਼੍ਰੋਮਣੀ ਅਕਾਲੀ ਦਲ ਦੀ ਵੀ ਡਿਊਟੀ ਲਾਈ ਸੀ ਵੀ ਕਿਸਾਨਾਂ ਨੂੰ ਅਕਲ ਕੋਈ ਨਹੀਂ ਹੈਗੀ ਉਹਨਾਂ ਨੂੰ ਸਮਝਾਓ ਥੋੜ੍ਹਾ ਜਿਹਾ ਇਹ ਡਿਊਟੀ ਤੁਸੀਂ ਵੀ ਨਿਭਾ ਚੁੱਕੇ ਹੋ ਦੂਜੀ ਗੱਲ ਹੈ ਜਿਹੜੀ MSP ਦੀ ਗੱਲ ਕਰ ਰਹੇ ਹੋ ਪਤਾ ਨਹੀਂ ਇਹ KP ਕਿੱਧਰੋਂ ਆਈ ਇਹ ਗੱਲ ਪਰ ਇਹਦੇ ਵਿੱਚ ਸਾਡਾ MSP ਦੀ ਡਿਮਾਂਡ ਵਰਗਾ ਕੋਈ ਸ਼ਬਦ ਹੀ ਹੈ ਨਹੀਂਗਾ ਅਸੀਂ ਕਹਿੰਦੇ ਹਾਂ ਸਾਨੂੰ MSP ਦਾ ਮਤਲਬ ਨਹੀਂ ਕੋਈ ਸਰਕਾਰੀ ਖਰੀਦ ਦੀ ਗਰੰਟੀ ਔਰ ਪੂਰੇ ਮੁੱਲ ਦੀ ਗਰੰਟੀ ਹੁਣ MSP ਸ਼ਬਦ ਜਦੋਂ ਵਰਤਿਆ ਗਿਆ ਤਾਂ ਅਸੀਂ ਭਲੀ ਭਾਂਤੀ ਜਾਣਦੇ ਹਾਂ ਕਿ MSP ਸਾਨੂੰ ਮੱਕੀ 'ਤੇ ਵੀ ਮਿਲਦਾ ਸੂਰਜਮੁਖੀ 'ਤੇ ਵੀ ਮਿਲਦਾ ਨਰਮੇ ਕਪਾਹ 'ਤੇ ਵੀ ਮਿਲਦਾ ਮੂੰਗੀ 'ਤੇ ਵੀ ਮਿਲਦਾ ਸਾਨੂੰ MSP ਮੱਕੀ 'ਤੇ ਮਿਲਦਾ 1770 ਰੁਪਈਏ ਸਾਡੀ ਮੱਕੀ ਵਿਕਦੀ ਹੈ 600 ਤੋਂ 800 ਦੇ ਵਿਚਾਲੇ ਸਾਨੂੰ ਮੂੰਗੀ 'ਤੇ MSP ਮਿਲਦਾ 6400 ਰੁਪਈਆ ਸਾਡੀ ਮੂੰਗੀ ਵਿਕਦੀ 2800 3000 ਇਹੀ ਸਾਡਾ ਸੂਰਜਮੁਖੀ ਨਾਲ ਇਹੀ ਸਾਡੇ ਨਰਮੇ 'ਤੇ ਕਪਾਹ ਨਾਲ ਹੋ ਰਿਹਾ ਸੋ ਸਾਡੀ ਮੰਗ ਕਿਤੇ ਵੀ MSP 'ਤੇ ਰੁਕਦੀ ਨਹੀਂ MSP ਸਵਾਲ ਹੀ ਨਹੀਂ ਠੀਕ ਹੈ MSP ਨਹੀਂ ਅਸੀਂ ਮੰਗ ਰਹੇ ਹਾਂ ਕਿ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਨਾਲ ਜੋੜ ਕੇ ਭਾਅ ਔਰ ਸਰਕਾਰੀ ਖਰੀਦ ਦੀ ਗਰੰਟੀ ਠੀਕ ਹੈ
ਠੀਕ ਹੈ ਮੈਂ ਵਾਪਸ ਆਉਂਗਾ ਜੀ ਕਰੰਸੀ ਦੀ ਹੈ ਐਮਐਸਪੀ ਕੱਲੇ ਤੇ ਸਾਡਾ ਕੋਈ ਨਹੀਂ ਹੈਗਾ ਠੀਕ ਹੈ ਹਰਨੇਸ ਜੀ ਮੈਂ ਵਾਪਸ ਆਉਂਗਾ ਇੱਕ ਛੋਟਾ ਬ੍ਰੇਕ ਹੋਰ ਲਵਾਂਗੇ ਬ੍ਰੇਕ ਤੋਂ ਬਾਅਦ ਇਹ ਸਵਾਲ ਵੀ ਹੋਣਾ ਲਾਜ਼ਮੀ ਹੈਗਾ ਕਿ ਐਮਐਸਪੀ ਵਾਲਾ ਮੁੱਦਾ ਚੱਕ ਕੇ ਬਾਕੀ ਮੰਗਾਂ ਨੂੰ ਕਿਸੇ ਪਾਸੇ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਜਿਹੜਾ ਅੰਦੋਲਨ ਹੈਗਾ ਅੰਦੋਲਨ ਦੀਆਂ ਮੰਗਾਂ ਦੇ ਵਿਚਾਲੇ ਕਿਤੇ ਹੋਰ ਪੁਆੜਾ ਪਵਾ ਕੇ ਇਸ ਅੰਦੋਲਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਸਵਾਲ ਇਹ ਵੀ ਹੈਗਾ ਕਿਉਂਕਿ ਇਹ ਸਵਾਲ ਇਸ ਕਰਕੇ ਖੜੇ ਹੋ ਰਿਹਾ ਜਦੋਂ ਸਿਰਫ ਇਕੱਲਾ ਐਮਐਸਪੀ ਦਾ ਮੁੱਦਾ ਉਭਾਰਿਆ ਜਾਵੇ ਜਦੋਂ ਲੱਖੋਵਾਲ ਧੜੇ ਵੱਲੋਂ ਇੱਕ ਪਟੀਸ਼ਨ ਪਾਈ ਜਾਵੇ ਉਸ ਤੋਂ ਬਾਅਦ ਪਟੀਸ਼ਨ ਵਾਪਸ ਲੈਣ ਦੀ ਗੱਲ ਕੀਤੀ ਜਾਵੇ ਉਸ ਤੋਂ ਬਾਅਦ ਇਹ ਕਿਸਾਨ ਜਥੇਬੰਦੀਆਂ ਉਸ ਧੜੇ ਨੂੰ ਫਿਲਹਾਲ ਲਈ ਮੁਅੱਤਲ ਕਰ ਦੇਣ ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਅਕਾਲੀ ਦਲ ਕਵੇ ਕਿ ਸਾਡੇ ਕਹਿਣ 'ਤੇ ਸਾਡੀ ਸਲਾਹ ਤੋਂ ਬਿਨਾਂ ਇਹ ਪਟੀਸ਼ਨ ਪਾਈ ਕੀ ਆ ਬਹੁਤ ਸਾਰੇ ਸਵਾਲ ਉੱਠਦੇ ਆ ਪੋਲੀਟਿਕਸ ਕਿਤੇ ਨਾ ਕਿਤੇ ਇਨਵੋਲਵ ਹੋ ਰਹੀ ਹੈ ਕਿਸਾਨ ਜਥੇਬੰਦੀਆਂ ਕਹਿੰਦੀਆਂ ਅਸੀਂ ਸਿਆਸਤ ਨੂੰ ਪਾਸੇ ਰੱਖਣਾ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਖੇਤੀ ਕਾਨੂੰਨ ਦੇ ਮਸਲੇ 'ਤੇ ਕੇਂਦਰ ਸਰਕਾਰ ਅਤੇ ਕਿਸਾਨਾਂ ਵਿਚਾਲੇ ਗੱਲਬਾਤ ਵਿੱਚ ਅੜਿੱਕਾ ਕੀ ਹੈਗਾ ਤਾਰਨੀ ਸਾਹਿਬ ਸਰ ਤੁਹਾਡੇ ਪਾਰਟੀ 'ਤੇ ਸਵਾਲ ਉੱਠਿਆ ਸੀਗਾ ਕਿ ਲੱਖੋਵਾਲ ਹਰਾਂ ਜਿਹੜੀ ਪਟੀਸ਼ਨ ਪਾਈ ਹੈ ਉਹ ਤੁਹਾਡੇ ਕਹਿਣ ਕਰਕੇ ਪਾਤੀ ਪਰ ਤਾਰਨੀ ਸਾਹਿਬ ਤੁਹਾਡੀ ਪਾਰਟੀ ਨੇ ਸਾਫ਼ ਕਰ ਦਿੱਤਾ ਕਿ ਸਾਡਾ ਕੋਈ ਰੋਲ ਨਹੀਂ ਹੈਗਾ ਫਿਰ ਵੀ ਸਰ ਤੁਹਾਨੂੰ ਸ਼ੱਕ ਦੀ ਨਜ਼ਰ ਨਾਲ ਕਿਉਂ ਦੇਖਿਆ ਜਾ ਰਿਹਾ ਤਾਰਨੀ ਸਾਹਿਬ ਉਹ ਇਸ ਕਰਕੇ ਕਿਸਾਨ ਜਥੇਬੰਦੀਆਂ ਸਵਾਲ ਕਰ ਰਹੀਆਂ ਤਾਰਨੀ ਸਾਹਿਬ ਉਹ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨਹੀਂ ਚਾਹੁੰਦਾ ਕਿ ਕਿਸਾਨਾਂ ਦਾ ਅੰਦੋਲਨ ਚੱਲੇ ਕਿਸਾਨ ਸਾਡੇ ਝੰਡੇ ਥੱਲੇ ਆ ਜਾਣ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੀਆਂ ਕੋਝੀਆਂ ਕੋਸ਼ਿਸ਼ਾਂ ਕਰਦਾ ਪਿਆ ਇਹ ਕਿਸਾਨ ਜਥੇਬੰਦੀਆਂ ਦਾ ਕਹਿਣਾ ਤਾਰਨੀ ਸਾਹਿਬ ਨਹੀਂ ਦੇਖੋ ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਅਸੀਂ ਕੋਈ ਕਿਸਾਨ ਜਥੇਬੰਦੀਆਂ ਨੂੰ ਇਹ ਨਹੀਂ ਕਹਿੰਦੇ ਕਿ ਉਹ ਸਾਡੇ ਝੰਡੇ ਥੱਲੇ ਆਉਣ ਅਸੀਂ ਕਹਿੰਦੇ ਹਾਂ ਕਿ ਅਸੀਂ ਵੀ ਕਿਸਾਨ ਹੈਗੇ ਹਾਂ ਅਸੀਂ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਲੱਗ ਕੇ ਉਹਨਾਂ ਦੇ ਪਿੱਛੇ ਲੱਗ ਕੇ ਉਹਨਾਂ ਦੇ ਨਾਲ ਚੱਲ ਕੇ ਜਿਹੜਾ ਹੈਗਾ ਉਹਨਾਂ ਦੇ ਬਰਾਬਰ ਖੜ ਕੇ ਜਿਹੜਾ ਹੈਗਾ ਇਹ ਸਾਰੇ ਕਾਨੂੰਨ ਜਿਹੜੇ ਹੈਗੇ ਆ ਇਹਨਾਂ ਨੂੰ ਸਕ੍ਰੈਪ ਕਰਾਉਣ ਦੀ ਕੋਸ਼ਿਸ਼ ਕਰਾਂਗੇ ਪਰ ਮੈਂ ਦੇਖੋ ਅੱਜ ਮੈਨੂੰ ਇੱਕ ਬੜਾ ਵੈਸੇ ਦੁੱਖ ਲੱਗਿਆ ਕਿ ਜਿਹੜੇ ਮੇਰੇ ਕਿਸਾਨ ਵੀਰ ਹੈਗੇ ਆ ਮੈਂ ਕਿਸਾਨ ਵੀਰ ਤੋਂ ਉੱਪਰ ਅੱਜ ਇਹ ਲੀਡਰ ਵੀਰ ਹੈਗੇ ਆ ਕਿਸਾਨਾਂ ਦੇ ਲੀਡਰ ਹੈਗੇ ਆ ਜਦੋਂ ਇਹ ਗੱਲ ਕਰਦੇ ਹੈਗੇ ਆ ਜਿਹੜਾ ਅਸੀਂ ਪਿਛਲੇ ਟਾਈਮ ਦੇ ਵਿੱਚ ਮੈਂ ਤੁਹਾਨੂੰ ਯਾਦ ਹੋਊਗਾ ਮੈਂ ਬਹੁਤ ਸਾਰੀਆਂ ਡਿਬੇਟਸ ਦੇ ਵਿੱਚ ਜਾਂਦਾ ਰਿਹਾ ਮੈਂ ਉਦੋਂ ਇਹ ਗੱਲ ਵੀ ਕੀਤੀ ਜਿਹੜੇ ਇਹ ਅੱਜ ਕਾਂਗਰਸ ਨੂੰ ਇੱਥੇ ਬੈਠੇ ਬਰੀ ਕਰਨ ਲੱਗੇ ਹੋਏ ਹੈਗੇ ਆ ਜਿਹੜਾ ਕਾਂਗਰਸ ਨੇ 2017 ਅਗਸਤ ਦੇ ਵਿੱਚ 3 ਜਿਹੜੇ ਇਹੀ ਪਾਸ ਕੀਤੇ ਸੀ ਆਰਡੀਨੈਂਸ ਉਹਨਾਂ ਦੇ ਉੱਤੇ ਕੋਈ ਵੀ ਜਿਹੜੀ ਹੈਗੀ ਹੈ ਜਥੇਬੰਦੀ ਕੋਈ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰ ਰਹੀ ਹੈਗੀ ਨਾ ਇਹਨਾਂ ਨੇ ਹਾਲੇ ਤੱਕ ਕਾਂਗਰਸ ਨੇ ਇਹ ਗੱਲ ਕਹੀ ਹੈਗੀ ਹੈ ਕਿ ਅਸੀਂ ਉਹਨਾਂ ਨੂੰ ਜਿਹੜੇ 3 ਅਸੀਂ ਕੀਤੇ ਸੀ ਤਾਰਨੀ ਸਾਹਿਬ ਤਾਰਨੀ ਸਾਹਿਬ ਤੁਸੀਂ ਕਿਸਾਨ ਲੀਡਰ ਤੇ ਵੀ ਸਵਾਲ ਚੁੱਕ ਲਓ ਸਾਰਿਆਂ ਚੁੱਕ ਲਓ ਪਰ ਸਰ ਆਪਾਂ ਗੁੰਮਰਾਹ ਨਹੀਂ ਇੱਕ ਮਿੰਟ ਤਾਰਨੀ ਸਾਹਿਬ ਇੱਕ ਮਿੰਟ ਸਰ ਸੁਣਨ ਦਾ ਮਾਦਾ ਰੱਖੋ ਤਾਰਨੀ ਸਾਹਿਬ ਤਾਰਨੀ ਸਾਹਿਬ ਇਦਾਂ ਨਾ ਕਰੋ ਪਲੀਜ਼ ਸੁਣਨ ਦਾ ਮਾਦਾ ਰੱਖੋ ਮਾਦਾ ਰੱਖੋ ਤਾਰਨੀ ਸਾਹਿਬ ਮਾਦਾ ਰੱਖੋ ਮੈਂ ਇਹੋ ਜਿਹੀ ਡਿਬੇਟ ਚਾਹੁੰਦਾ ਨਹੀਂ ਜਿਹਦੇ ਵਿੱਚ ਰੋਲਾ ਪਵੇ ਜਿਹਦੇ ਵਿੱਚ ਕਿਸੇ ਨੂੰ ਕੋਈ ਸਮਝ ਨਾ ਆਵੇ ਸਰ ਸੂਬਾ ਸਰਕਾਰ ਜਿਹੜਾ ਕਾਨੂੰਨ ਬਣਾਇਆ ਸੀਗਾ ਉਹਦੇ ਵਿੱਚ ਉਹ ਰੈਗੂਲੇਟ ਕੀਤਾ ਗਿਆ ਸੀਗਾ ਮੰਡੀ ਫੀਸ ਹੋਰ ਅਧਿਕਾਰ ਆ ਜਿਹੜੇ ਸੂਬਾ ਸਰਕਾਰ ਦੇ ਕੋਲੇ ਸੀਗੇ ਸਰ ਇਹਦੇ ਵਿੱਚ ਰੈਗੂਲੇਸ਼ਨ ਨਹੀਂ ਹੈਗੀ ਤਾਰਨੀ ਸਾਹਿਬ ਆਪਾਂ ਰਲਗੜ ਕਰਦੇ ਪਏ ਦੋਨਾਂ ਕਾਨੂੰਨਾਂ ਨੂੰ ਜਾਂ ਤਾਂ ਤੁਸੀਂ ਫਿਰ ਇੱਕ ਮਿੰਟ ਤਾਰਨੀ ਸਾਹਿਬ ਇੱਕ ਮਿੰਟ ਸੁਣ ਲਓ ਸਰ ਜਾਂ ਤਾਂ ਫਿਰ ਤੁਸੀਂ ਇੱਥੇ ਫਿਰ ਕਹਿਣਾ ਚਾਹ ਰਹੇ ਹੋ ਕਿਸਾਨ ਲੀਡਰ ਨੂੰ ਪਤਾ ਨਹੀਂ ਕਿਸਾਨ ਗੁੰਮਰਾਹ ਹੋ ਰਹੇ ਆ ਸਰ ਜੇ ਕਿਸਾਨਾਂ ਨੂੰ ਪਤਾ ਤਾਂ ਹੀ ਉਹ ਸਵਾਲ ਖੜੇ ਕਰਦੇ ਪਏ ਕਾਂਗਰਸ ਤੇ ਵੀ ਤੁਸੀਂ ਇਹ ਕਿਉਂ ਕਹਿ ਰਹੇ ਹੋ ਕਿ ਕਾਂਗਰਸ ਨੂੰ ਗੁੰਮਰਾਹ ਕੀਤਾ ਜਾ ਕਾਂਗਰਸ ਨੂੰ ਪਾਸੇ ਕੀਤਾ ਜਾ ਰਿਹਾ ਮੈਂ ਬੋਲਾਂ ਜੀ ਹੁਣ ਬੋਲੋ ਬੋਲੋ ਤਾਰਨੀ ਸਾਹਿਬ ਬੋਲੋ ਪਹਿਲੀ ਗੱਲ ਤਾਂ ਇਹ ਹੈਗੀ ਆ ਕਿ ਮੈਂ ਆਪਣੇ ਕਿਸਾਨ ਵੀਰ ਨੂੰ ਇਹ ਗੱਲ ਨਹੀਂ ਕਹਿੰਦਾ ਕਿ ਇਹ ਉਹ ਨਾਲ ਜਿਹੜਾ ਹੈਗਾ ਉਹਨਾਂ ਤੇ ਪਛਤ ਨਹੀਂ ਚੱਕ ਰਿਹਾ ਅੱਜ ਕਿਸਾਨ ਅਫੈਕਟਡ ਹੈ ਮੈਂ ਵੀ ਉਹਦੇ ਵਿੱਚ ਆਉਂਦਾ ਹੈਗਾ ਮੈਂ ਵੀ ਜ਼ਮੀਨ ਵਾਲਾ ਹੈਗਾ ਮੈਂ ਵੀ ਜਾਇਦਾਦ ਵਾਲਾ ਹੈਗਾ ਮੈਂ ਵੀ ਫਾਰਮਿੰਗ ਆਪ ਆਪਣੀ ਕਰਦਾ ਹੈਗਾ ਦੂਜੀ ਗੱਲ ਜੇ ਸਾਰੇ ਅਫੈਕਟ ਹੁੰਦੇ ਮੈਂ ਵੀ ਅਫੈਕਟ ਹੁੰਦਾ ਤੀਜੀ ਗੱਲ ਜਿਹੜੀ ਤੁਸੀਂ ਉਹ ਆਰਡੀਨੈਂਸਾਂ ਦੀ ਗੱਲ ਕਰਦੇ ਹੈਗੇ ਆ ਉਹਨਾਂ ਨੂੰ ਪੜ੍ਹ ਕੇ ਦੇਖ ਲਓ ਇਹ ਠੀਕ ਹੈ ਕਿ ਉਹਨਾਂ ਸਰ ਮੇਰੇ ਕੋਲ ਪਏ ਆ ਤਾਰਨੀ ਸਾਹਿਬ ਮੇਰੇ ਕੋਲ ਪਏ ਆ ਪੜ੍ਹ ਕੇ ਬੈਠਾ ਮੈਂ ਪੜ੍ਹ ਕੇ ਬੈਠਾ ਮੇਰੇ ਕੋਲ ਪਏ ਆ ਸਰ ਤਾਂ ਹੀ ਕਹਿ ਰਹੇ ਆ ਮੇਰੇ ਕੋਲ ਵੀ ਪਏ ਆ ਜੀ ਹਾਂ ਵੇ ਸਰ ਤੁਸੀਂ ਗੁੰਮਰਾਹ ਕਿਉਂ ਕਰਦੇ ਪਏ ਹੋ ਤਾਰਨੀ ਸਾਹਿਬ ਮੇਰੀ ਗੱਲ ਸੁਣੋ ਆਪਾਂ ਉਹਦੇ ਤੇ ਹੀ ਡਿਬੇਟ ਰੱਖ ਲੈਣੇ ਆ ਤੇ ਸਰ ਕਰ ਲਓ ਡਿਬੇਟ ਜਦੋਂ ਕਹੋਗੇ ਸਰ ਕਰ ਲਓ ਕੱਲੇ ਕੱਲੇ ਪੁਆਇੰਟ ਤੇ ਡਿਬੇਟ ਕਰੂੰਗਾ ਸਰ ਤੁਹਾਡੇ ਨਾਲ ਮੈਂ ਆਪਾਂ ਇਹ ਤਾਂ ਨਾ ਕਰੀਏ ਨਾ ਸਰ ਤਾਰਨੀ ਸਾਹਿਬ ਆਪਾਂ ਹਜੇ ਵੀ ਕਿਸਾਨਾਂ ਨੂੰ ਗੁੰਮਰਾਹ ਕਰਨ ਲੱਗੇ ਪਏ ਸਰ ਕੇਪੀ ਜੀ ਬੋਲਣ ਦਿਆ ਕਰੋ ਜਾਂ ਤਾਂ ਦੇਖੋ ਗੱਲ ਇਹ ਹੈਗੀ ਆ ਉਹਦੇ ਵਿੱਚ ਅਸੈਂਸ਼ੀਅਲ ਕਮੋਡਿਟੀਜ਼ ਐਕਟ ਦੀ ਗੱਲ ਕੀਤੀ ਗਈ ਆ ਕੰਟਰੈਕਟ ਫਾਰਮਿੰਗ ਦੀ ਗੱਲ ਕੀਤੀ ਹੈਗੀ ਆ ਜਾਂ ਜਿਹੜੀ ਹੈਗੀ ਆ ਐਮਐਸਪੀ ਦੇ ਭਾਵਾਂ ਦੀ ਜਿਹੜੀ ਹੈਗੀ ਆ ਇਹਨਾਂ ਦੀ ਗੱਲ ਕੀਤੀ ਗਈ ਹੈਗੀ ਆ ਪਰ ਇਹ ਹੈਗੀ ਆ ਕਿ ਉਹਨਾਂ ਨੇ ਆਪਣਾ ਈ ਦੀ ਮੰਡੀ ਕਰਨ ਦੀ ਉਹਨਾਂ ਨੇ ਥੋੜੀ ਜਿਹੀ ਮਾਈਲਡ ਤਰੀਕੇ ਨਾਲ ਕਰੀ ਆ ਇਹਨਾਂ ਨੇ ਬਿਲਕੁਲ ਬਹੁਤ ਹੀ ਸਪਾਰਟ ਤਰੀਕੇ ਦੇ ਨਾਲ ਕਰ ਦਿੱਤੀ ਗਈ ਸਰ ਕੇਂਦਰ ਦੇ ਕੰਟਰੈਕਟ ਫਾਰਮੀ ਦੇ ਵਿੱਚੋਂ ਸਰ ਸਾਰੇ ਬਾਹਰ ਹੈ ਸਰ ਸਾਰੇ ਬਾਹਰ ਹੈ ਪੜ੍ਹ ਲਓ ਸਰ ਤਾਰਨੀ ਸਾਹਿਬ ਚੰਗੀ ਤਰ੍ਹਾਂ ਪੜ੍ਹ ਲਓ ਉਸ ਕਾਨੂੰਨ ਨੂੰ
जवाब दिता जिथे के बीजेपी ने आगुआ नु समझाउन दी ड्यूटी लाई मैं ओदा जवाब दिता सर आप हरनेक सिंह जी छड्डो उस गल नु हरनेक सिंह जी छड्डो प्लीज आप उस गल ते आइए सर जेड़ा धारनी साहब ने हुण सवाल खड़ा कीता तुसी कांग्रेस नु कटहरे च क्यों नहीं खड़ा करदे पे हां ओई मैं ओदा जवाब दिता सी असी कांग्रेस नु कदे भी बरी नहीं करांगे हां मैं उस दिन भी बोलिया सी अज जो बीजेपी ए जेड़े ऑर्डिनेंस लेके आई है ए वीपी नरसिम्हा राव दे मनमोहन सिंह दे डब्ल्यूटीओ नाल कीते होए समझौते आर्थर डंकल दियां दित्तियां होईयां तजवीजां दा रिजल्ट है सो असीं इस हमाम च इन्हां नूं बराबर दे नंगे समझदे हां और जिहड़ी इन्हां दी गल है कि जदों कैप्टन ने इन्हां तिन्नां ते जिन्ना पैर वधाया सी असीं चार कदम वधा के उहदा कैप्टन साहब दा उदों विरोध कीता सी और उहनूं वापस भेजा सी हारन लई मजबूर कीता सी और कैप्टन दे चुप होण तों बाद ही असीं मैदान खाली कीता सी सो असीं कांग्रेस नूं किते वी बरी नहीं करदे सिर्फ बरी किया है कि समझाने की कोशिश कांग्रेस की ड्यूटी नहीं लगी सिर्फ ये तो बरी किया है कि आज कांग्रेस की ड्यूटी किसानों समझाने की नहीं किसी ने लाई हरनेक सिंह जी हरनेक सिंह जी हरनेक सिंह जी हरनेक सिंह जी पंजाब के कानून ते केंद्र के कानून सर एको जे है नहीं जमीन समान का फर्क सी इन्हां जी हाँ इन्हां दोनों दे जमीन समान का फर्क सी और उस समय ते जो भी लड़ाई बनती सी दित्ती और कैप्टन नूं अपनी गल वापस लैण लई मजबूर किया ठीक ठीक तो अज भी असी किसी नूं बरी नहीं करते अज भी जिन्ना दिक्कतां दे विच किसान है असी जिन्ना दिक्कतां दे विच हां कांग्रेस दा मनमोहन सिंह दी सरकार दा बराबर दा योगदान है ठीक है असी किसे नूं बरी नहीं करते मैं आ रहा हरदीप सिंह एक मिनट दे दो मैनूं एक भाई एमएसपी दी गल कर रहे सी हरनेक सिंह मेरा सवाल यह सी जिवें हुण नरमा है वह 4000 नूं 4200 नूं सर विकी जा रहा जदकि उहदी एमएसपी इस तों बहुत ज़्यादा है 1400-1500 दा जे नुकसान हो रहा है इवें मक्की दे विच है तुसीं होर फसलों का जिक्र भी किया 23 फसलों पर एम एस पी है हरनेक सिंह जिहड़ियां पंजाब दियां जिहड़ियां फसलां हैगियां उहदे विच जिहड़ा गैप हुंदा वह गैप नूं सूबा सरकार पूर सकदी है सूबा सरकार क्लेम लै सकदी है इहो जी कोई तजवीज़ हैगी है साडे कोले हांजी हांजी ਉਹਦਾ ਇੱਕ ਪ੍ਰਾਈਸ ਡਿਫਰੈਂਸ ਨੂੰ ਕਲੇਮ ਕਰਨ ਵਾਸਤੇ ਇੱਕ ਕਾਨੂੰਨ ਹੈ ਜਿਹਦੇ ਵਿੱਚ ਕੇਂਦਰ ਸਰਕਾਰ ਨੇ 50,000 ਕਰੋੜ ਰੁਪਈਏ ਦਾ ਪ੍ਰਾਵਧਾਨ ਕੀਤਾ ਹੋਇਆ ਹੈ ਚੰਨੀ ਸਾਹਿਬ ਨੇ ਉਦਣ ਗੱਲ ਕੀਤੀ ਸੀ ਮੈਂ ਉਦਣ ਵੀ ਗੱਲ ਦਾ ਪੂਰਾ ਜਵਾਬ ਨਹੀਂ ਦੇ ਸਕਿਆ ਸੀ ਪਰ ਤਰਾਸਦੀ ਪੰਜਾਬ ਦੇ ਕਿਸਾਨਾਂ ਦੀ ਇਹ ਆ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਬੈਠੇ ਹੋਏ ਨੇ ਕਾਂਗਰਸ ਦੇ ਸਾਡੇ ਬੁਲਾਰੇ ਸਾਥੀ ਬੈਠੇ ਨੇ ਬੀਜੇਪੀ ਦੇ ਬੈਠੇ ਨੇ ਇਹਨਾਂ ਤਿੰਨਾਂ ਦੀਆਂ ਪਾਰਟੀਆਂ ਨੇ ਜਦੋਂ ਵੀ ਹਕੂਮਤ ਕੀਤੀ ਹੈ ਆਪ ਸਮੇਂ ਤੇ ਪੰਜਾਬ ਦੇ ਕਿਸਾਨਾਂ ਲਈ ਇੱਕ ਖੁੱਲਾ ਪੈਸਾ ਵੀ ਕਲੇਮ ਨਹੀਂ ਕੀਤਾ ਅੱਜ ਸਾਡੀ ਮੱਕੀ ਵਿਕੀ 600 ਰੁਪਏ ਜੇ ਉਸ 50,000 ਕਰੋੜ ਦੇ ਵਿੱਚੋਂ ਪ੍ਰਾਈਸ ਡਿਫਰੈਂਸ ਵਾਲਾ ਕਲੇਮ ਕੀਤਾ ਹੁੰਦਾ ਤਾਂ ਅੱਜ ਮੱਕੀ ਬੀਜਣ ਮੱਕੀ ਵੇਚਣ ਵਾਲੇ ਕਿਸਾਨ ਦੀ ਹਾਲਤ ਹੋਰ ਹੁੰਦੀ ਇਹਨਾਂ ਤਿੰਨਾਂ ਨੇ ਨਹੀਂ ਕੀਤੇ ਹਰਨੇਕ ਸਿੰਘ ਜੀ ਇਹਨਾਂ ਤਿੰਨਾਂ ਨੇ ਕਦੇ ਪ੍ਰਾਈਸ ਡਿਫਰੈਂਸ ਕਲੇਮ ਨਹੀਂ ਕੀਤੇ ਕਦੇ 1 ਰੁਪਇਆ ਵੀ ਨਹੀਂ ਕੀਤਾ ਜੀ ਹਰਦੀਪ ਸਿੰਘ ਗੰਗਰਾ ਸਰ ਹੁਣ ਤਾਂ ਤੁਹਾਡੀ ਸਰਕਾਰ ਆ ਹੁਣ ਕਟਹਿਰੇ 'ਚ ਤੁਸੀਂ ਖੜੇ ਹੋ ਦੇਖੋ ਮੈਂ ਬਿਲਕੁਲ ਹਰਨੇਕ ਸਿੰਘ ਹੋਰਾਂ ਨਾਲ ਸਹਿਮਤ ਹਾਂ ਇਹ ਬੜੀ ਸ਼ਰਮ ਦੀ ਗੱਲ ਹੈ ਜਿਹੜੀ ਪੰਜਾਬ ਦੀ ਬਿਊਰੋਕਰੇਸੀ ਹੈ ਇਹ ਬਿਲਕੁਲ ਨਿਪੁੰਸਕ ਹੋ ਚੁੱਕੀ ਹੈ ਸਰਕਾਰ ਨੂੰ ਪ੍ਰੋਪਰ ਐਡਵਾਈਸ ਨਹੀਂ ਦਿੰਦੀ ਗੀ ਬਿਜਲੀ ਦਾ ਮਹਿਕਮਾ ਲੈ ਲਓ ਤੁਸੀਂ ਬਿਜਲੀ ਦੇ ਹਾਈਡਰੋਇਲੈਕਟ੍ਰਿਕ ਪ੍ਰੋਜੈਕਟ ਲੱਗੇ ਪ੍ਰਾਈਵੇਟ ਸੈਕਟਰ ਹਿਮਾਚਲ 'ਚ ਅਸੀਂ ਇੱਕ ਨਹੀਂ ਲਾ ਸਕੇ ਵਰਲਡ ਬੈਂਕ ਨੇ ਅੰਡਰਰਾਈਟ ਕੀਤਾ ਅਸੀਂ ਥਰਮਲ ਲਵਾਤੇ ਇੱਥੇ ਸ਼ਰਮ ਹੋਣੀ ਚਾਹੀਦੀ ਹੈ ਸਾਨੂੰ ਇਹ ਬਿਊਰੋਕਰੇਸੀ ਦਾ ਇਹ ਰੋਲ ਹੈ ਮੰਡੀਕਰਨ ਬੋਰਡ ਦਾ ਕਿ ਕਲੇਮ ਫਾਈਲ ਕਰਦੇ ਸਰਕਾਰ ਨੂੰ ਕਹਿੰਦੇ ਕਿ ਕਲੇਮ ਭੇਜੋ ਨਹੀਂ ਭੇਜਿਆ ਤਾਂ ਬਿਊਰੋਕਰੇਸੀ ਸੈਕਟਰੀ ਐਗਰੀਕਲਚਰ ਸ਼ੁੱਡ ਬੀ ਚਾਰਜ ਸ਼ੀਟਡ ਔਨ ਦਿਸ ਦਿਸ ਇਫ ਆਈ ਵੁੱਡ ਹੈਵ ਬੀਨ ਮਿਨਿਸਟਰ ਆਈ ਵੁੱਡ ਹੈਵ ਸਟਡੀ ਚਾਰਜ ਸ਼ੀਟਡ ਦੀ ਸੈਕਟਰੀ ਐਗਰੀਕਲਚਰ ਵਾਈ ਦਾ ਕਲੇਮ ਹੈਜ਼ ਨਾਟ ਬੀਨ ਸੈਂਟ ਟੂ ਦੀ ਗਵਰਨਮੈਂਟ ਆਫ ਠੀਕ ਹੈ ਮੈਂ ਇੱਕ ਹੋਰ ਛੋੜਾ ਹੈ ਬ੍ਰੇਕ ਲੈਣਾ ਠੀਕ ਹੈ ਸਰ ਡਿਪਟੀ ਕਮਿਸ਼ਨਰ ਕੀ ਝੰਡੇ ਲਾਉਣ ਵਾਸਤੇ ਲੱਗੇ ਬੈਠੇ ਇੱਥੇ ਠੀਕ ਹੈ ਸਰ ਠੀਕ ਹੈ ਸਰ ਡਿਪਟੀ ਕਮਿਸ਼ਨਰ ਹੁਕਮ ਮਾਰਨ ਵਾਸਤੇ ਬੈਠੇ ਆ ਇਸ ਕੰਮ ਵਾਸਤੇ ਵੀ ਡਿਪਟੀ ਕਮਿਸ਼ਨਰ ਬੈਠੇ ਆ ਠੀਕ ਹੈ ਸਰ ਮੈਂ ਛੋਟਾ ਮੇਰੇ ਦੇ ਡਿਪਟੀ ਕਮਿਸ਼ਨਰ ਦੇ ਜਿਹੜੇ ਇਹ ਕੰਮ ਕਰਦੇ ਸੀ ਇੱਕ ਮੈਂ ਛੋਟਾ ਡਿਪਟੀ ਕਮਿਸ਼ਨਰ ਨੂੰ ਹੌਲਾ ਪਾਉਣਾ ਚਾਹੀਦਾ ਵਾਈ ਯੂ ਹੈਵ ਨਾਟ ਸੈਂਟ ਦਾ ਕਲੇਮ ਟੂ ਦੀ ਗਵਰਨਮੈਂਟ ਆਫ ਸਟੇਟ ਇੱਕ ਮੈਂ ਛੋਟਾ ਜਿਹਾ ਸਹੀ ਹੈ ਹਰਨੇਕ ਸਿੰਘ ਦੀ ਗੱਲ ਠੀਕ ਮੈਂ ਛੋਟਾ ਜਿਹਾ ਬ੍ਰੇਕ ਲੈਣਾ ਸਰ ਬ੍ਰੇਕ ਤੋਂ ਵਾਪਸ ਆਉਂਗਾ ਆਖਰੀ ਹਿੱਸੇ ਵਿੱਚ ਠੀਕ ਹੈ ਸਰ ਵਾਪਸ ਆਉਂਗਾ ਕਿੰਗਰਾ ਜੀ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਵਾਂਗੇ ਸਵਾਲ ਬਹੁਤ ਸਾਰੇ ਆ ਇਹਨਾਂ ਸਵਾਲਾਂ ਦੇ ਜਵਾਬ ਸਾਨੂੰ ਲੱਭਣੇ ਪੈਣਗੇ ਸਾਰੇ ਕਟਹਿਰੇ 'ਚ ਖੜੇ ਕਰਤੇ ਕਿਸਾਨ ਆਗੂ ਨੇ ਹੁਣ ਇਹ ਸਿਆਸਤ ਇਹਨਾਂ ਕਿਸਾਨਾਂ ਨੂੰ ਕੀ ਜਵਾਬ ਦੇਵੇਗੀ ਸਵਾਲ ਇਹ ਵੀ ਹੈਗਾ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਇਸ ਵਕਤ ਕਿੱਥੇ ਖੜ੍ਹਾ ਸਵਾਲ ਇਹ ਵੀ ਹੈਗਾ ਅਤੇ ਇਸ ਅੰਦੋਲਨ ਦੀ ਗੱਲਬਾਤ ਕੇਂਦਰ ਸਰਕਾਰ ਦੇ ਨਾਲ ਜੇ ਹੋਊਗੀ ਤਾਂ ਕਿਵੇਂ ਹੋਊਗੀ ਕਿਹੜੀਆਂ ਸ਼ਰਤਾਂ ਰੱਖ ਕੇ ਹੋਊਗੀ ਇਹ ਬੜੇ ਸਾਰੇ ਸਵਾਲ ਹੈਗੇ ਆ ਵਾਪਸ ਆ ਕੇ ਪੁੱਛੂੰਗਾ ਜ਼ਰੂਰ
सवाल असं पूछ रहे हैं खेती कानून के मसले से केंद्र सरकार के किसानों विचाले गलबात अड़िका की। तारनी जी तुसी कह रहे थे किसान आगू ने किसान लीडर ने कांग्रेस नू पासे रखिया होया कांग्रेस से कोई सवाल नहीं सर उस किसान आगू ने सर तिना से सवाल खड़े करते हरजीत सिंह किंगरा मैं आ रहा सर हरजीत सिंह किंगरा ने इस सवाल नू एडमिट कर लिया वह कांग्रेस से बुला रहे हैं तुहाडी सरकार रही 10 साल तारनी साहब तुसी इस सवाल नू नकार रहे हो जां इस सवाल का जवाब तुहाडे कोले नहीं हैगा अज्ज तारनी जी देखो जिहड़ी गल उन्होंने कही हैगी 50,000 करोड़ रुपए वाली गल जिहड़ियां गलतियां त्रुटियां अणगहलियां ब्यूरोक्रेसी तो हुई है या स्टेट गवर्नमेंट तो हुई है इन नकारने वाली तो कोई गल है ही नहीं जी ये तो सब दे सामने है जो हुई भी है बिल्कुल फैक्ट है पर तुसी सारे कटहरे चो तारनी साहब बिल्कुल बिल्कुल पर असि अज एक गल जरूर करते है कि अज श्रोमणी अकाली दल इन्हों के झंडे के थले इन्हों के नाल खड़ा है क्योंकि श्रोमणी अकाली दल किसानां दी पार्टी हैगी है किसानां दे नाल हैगी है बेशक पिछले टाइम दे तारी साहब मेरा सवाल ले लो तारी साहब तुसी नाल खड़े हो किसानां दे सर केंद्र सरकार दे नाल तुहाडी सांझ रही इन्ने साल भाईवार रहे है सर तुसी एक चिट्ठी लिख दो उत्थे कि खेतीबाड़ी मंत्री ने इन्हां दी सीधी बैठक करा दो पहला उस तो बाद प्रधानमंत्री साहब मिल लेंगे सर इन्हां जे तुहानू हुण लगदा एक मिनट तारी साहब जे तुहानू लगदा किसानां नू समझ हैगी है ਤਾਂ ਚਿੱਠੀ ਲਿਖਿਓ ਜੇ ਤੁਹਾਨੂੰ ਲੱਗਦਾ ਕਿਸਾਨਾਂ ਨੂੰ ਅਜੇ ਸਮਝ ਨਹੀਂ ਆਗੀ ਤੁਹਾਡੇ ਨਾਲ ਆ ਕੇ ਸਮਝ ਆਊਗੀ ਫਿਰ ਨਾ ਲਿਖਿਓ ਧਾਰਨੀ ਸਾਹਿਬ ਦੇਖੋ ਹਾਂ ਬਿਲਕੁਲ ਤੁਹਾਡੀ ਗੱਲ ਇਹ ਹੈਗੀ ਹੈ ਇਸ ਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕੇਪੀ ਜੀ ਅੱਜ ਵਿਸ਼ਵਾਸ ਵਾਲੀ ਗੱਲ ਸਭ ਤੋਂ ਵੱਡੀ ਹੋ ਗਈ ਹੈ ਦੇਖੋ ਇੱਕ ਕਿਸਾਨ ਜਥੇਬੰਦੀ ਨੇ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਦੇ ਸਾਰੇ ਮੈਂਬਰ ਭੱਜ ਗਏ ਸਾਰਿਆਂ ਨੇ ਰਿਜ਼ਾਈਨ ਕਰਤਾ ਅੱਜ ਜੇ ਸਾਰਿਆਂ ਦੇ ਵਿੱਚ ਬੈਠ ਕੇ ਇੱਕ ਏਕਤਾ ਵਾਲੀ ਗੱਲ ਹੋਊਗੀ और बैठ के ये गल कहेंगे कि सारिया नू जिहड़ा हैगा बैठ के गल करनी चाहीदी है किसे ना किसे दी ये ड्यूटी लाउणगे किसान जथेबंदियां ड्यूटी लाउणगे तां असी अपना रोल जिहड़ा हैगा उहदे च अदा करन लई बिल्कुल तैयार हैगी है श्रोमणी अकाली दल बड़ा डिप्लोमेटिक जवाब दे रहे हो तारी साहब तुसी जिहड़ी जथेबंदी सवाल चुक रहे हो सर उहनू चेयरमैन ही तुसी दित्ती सी किसी होर ने दित्ती सी हरदीप सिंह किंगरा हां की कहना चाह रहे हो तुसी मैं हरनेक सिंह होरां दे WTO दे जिहड़ा क्वेश्चन रेज कीता उहदा जवाब देना चाहुंदा सरदार हरनेक सिंह जी जिन्ना चिर UPA दी गवर्नमेंट रही है मैं WTO दे हेडक्वार्टर भी जाके आया उन्ना चिर UPA ने ना डॉक्टर मनमोहन सिंह ने किसे ने भी खेती बारे WTO दे उते किसे समझौते दे साइन नहीं किते सब तो वड्डा साडा यही मुद्दा सी कि असी खेती जिहड़ी है ओ WTO च नहीं लियाउणा चाहुंदे साडी सबसिडी दे सवाल उठे साडे मार्केटिंग दे सवाल उठे साडे MRP दे सवाल उठे चलो ठीक UPA ने WTO दे विच ठीक है सर ठीक है सर ठीक है सर चली सर ठीक ठीक है सर ने आके खेती दे उते जिहड़ा है ओ ए सोध कीती है UPA ने खेती बारे शांता कुमार दी रिपोर्ट है जिहड़ी उस नूं लागू करन दी कोशिश कीती है जां स्वामीनाथन कमिशन दी रिपोर्ट है जिहड़ी उस नूं लागू करन दी कोशिश कीती है जां WTO नाल जिहड़े साडे समझौते आ सर उस नूं लागू करना है तीन सवाल है चन्नी साहब जिहड़ा लागू कीता है चन्नी साहब डंकल ड्राफ्ट लागू कीता है BJP ने डंकल ड्राफ्ट चन्नी साहब तीन सवाल है सर जिहड़ा सवाल पसंद आवे उहदा जवाब दे दिओ नहीं असी स्वामीनाथन कमिशन दी रिपोर्ट नूं ही लागू कर रहे हैं लागू करना चाहते हैं और असी चाहते हैं कि किसान दी जल्दी तो जल्दी जिहड़ी इनकम है वधे डबल होवे WTO दा कोई रोल नहीं सर WTO दा कोई रोल नहीं ते WTO नाल कोई कंट्री वाइज कोई समझौता नहीं ए इक गल बना ली और गल कर कोई कहना जी अमेरिका ना हो गया कोई कहना जी कैनेडा ना हो गया कोई कहना WTO ना हो गया चनी साहब ठीक है प्राइम मिनिस्टर है गया ऑफ द कंट्री या ट्रेड मिनिस्टर है चनी साहब सेक्रेटरी इन इंटरेस्ट ऑफ द कंट्री ठीक है चनी साहब चनी साहब तुसी कहने एवें गल बना ली है सर एक गल ये भी बाहर निकल के आई है कि शांता कुमार की रिपोर्ट कहती है 6% किसानों तक MSP पहुँचती है सर सर तुसी इस करके ये सारा कैलकुलेटिव मूव है तुहाडा जिहड़ी शांता कुमार की रिपोर्ट हैगी है उहदे ते कोई फर्दर कार्रवाई नहीं हुई क्योंकि जिहड़े नवें लॉज आए ने वह शांता कुमार की रिपोर्ट नूं रिप्रेजेंट नहीं कर रहे ठीक है सर ठीक है वह स्वामीनाथन कमिशन की रिपोर्ट नूं रिप्रेजेंट कर रहे ठीक है सर ठीक है ठीक है
चन्नी साहब एक तुहाडे ते इल्जाम लाया सीगा आम आदमी पार्टी की सरकार ने दिल्ली दी ने वो कहिंदे तुसी स्वामीनाथन कमीशन की रिपोर्ट ना लागू करने के लिए हलफनामा दाखिल करता सर ये सच है जिथे एक ट्राली रेता दी नहीं विकन देंदा डीसी हिस्सा लै तो बगैर एक ठेका नहीं खुलन देंदा हिस्सा लै तो बगैर एक थाना ठेके ते नहीं चढ़न देंदा हिस्सा लै तो बगैर ब्यूरोक्रेसी ने एडे वड्डे फैसले आपे ही कीते कि उन्हें क्लेम कीते ही नहीं गए दूजा जिहड़ा चन्नी साहब कह रहे थे स्वामीनाथन कमीशन की रिपोर्ट वाला तो एक बार इंदिरा गांधी ने कहा कि मैं गरीबी रेखा तो हेठा रहने वाले जिहड़े लोग ने उन्हां दी गिनती घटावांगी तो उन्हें गरीबी रेखा ही हेठा लैन दी तो यह जिहड़ा स्वामीनाथन कमीशन की रिपोर्ट लागू करने की गल कर रहे हैं मैं इन्हां नूं तुहाडे इत्थे एक चैलेंज करना आ किते भी जनतक करनगे कि अज फसलों का रेट तय करने फार्मूला की अपना रही है मतलब साडा ठेका किन्ना है साडी लेबर किन्नी है ट्रैक्टर की टुट भज किन्नी है दवाइया का स्प्रेयां का खर्चा ते मेरी आपदी लेबर यह परफॉर्मा है जिहड़ा इहनू जनतक करनगे जे इहनू जनतक करनगे तो लोग आपे फैसला करनगे कि स्वामीनाथन कमीशन की रिपोर्ट गलबात दे दरवाजे तो खोले हुए है पर हुण किहदे नाल गलबात करना चाहुंदे हो फटाफट दसो प्लीज जो भी गलबात इमानदारी नाल नीयत और नीति ठीक लैके आवेगा किसानां दे हित दी गल करेगा हर उस बंदे नाल गल करन लई तैयार आ केंद्र सरकार गल दा पर पूरे मान ते सत्कार नाल समझदे होए कि किसान इस ऑर्डिनेंस नूं समझदे ने और असीं ऑर्डिनेंसां ते गल करनी है ये नहीं कि सानूं समझाउण लई ठीक है सर ठीक है तानी साहब तुसीं वेलकम करदे हो किसान जथेबंदी दे फैसले नूं मना करता इन्होंने केंद्र सरकार नूं नहीं बिल्कुल सही गल है चलो ठीक है बहुत धन्यवाद सर मेरे को वक्त है नहीं है बहुत धन्यवाद तानी साहब वक्त नहीं है सर वक्त है नहीं है मैं वेलकम स्टेप लेना सी तो वेलकम करते या नहीं करते तानी साहब बहुत धन्यवाद किंगरा साहब थोड़ा बहुत धन्यवाद चन्नी साहब थोड़ा बहुत धन्यवाद हरनेक सिंह जी थोड़ा बहुत धन्यवाद केंद्र ने किसानों नाल मीटिंग सदी या कॉन्फ्रेंस खेती कानूनों ने केंद्र ने जिहड़ा सद्दा दिता उसका किसानों ने नकार दिता पर किसान कहिंदे आ असीं केंद्र सरकार नूं ना नहीं कर रहे असी केंद्र सरकार दे उस खेतीबाड़ी सकत्तर नूं ना कर रहे हैं असी गलबात करनी है केंद्र दे खेतीबाड़ी मंत्री नाल वो कहिंदे आ भी वो ये क्यों समझदे पे आ कि सानू समझ नहीं है कि असी गुमराह नहीं हैगे सानू पता सानू समझ है जे साडी सीधी गलबात खेतीबाड़ी मंत्री नाल होवे असी उस तो हेठां गलबात नहीं करनी ये किसानां ने सीधा शब्दां विच कह दिता इस डिबेट दे विच तुहानूं बहुत कुछ पता लग गया होगा कि सियासी जमीन तलाशण दे लई सियासी जमीन लभण दे लई किसान जथेबंदियां सियासत नूं नेड़े क्यों नहीं आउण दिंदियां बहुत धन्यवाद